सा सेवा कीती सफल है जित सतगुर का मन मन्ने। सतगुर जी आखदे हन अकली साहिब सेवी है अकली कीचै दान। चढ़दी कला टाइम टीवी वेख रहे समूह दर्शकों का खास मुलाकात प्रोग्राम दे विच हरप्रीत सिंह दर्दी वालों निघा स्वागत है। अज एक बार फिर असी उस शख्सियत नाल तुहाड़ी मुलाकात कराने जा रहे हाँ जिसने अपने समाज सेवी कम्मां नाल इन्ना नामना खटिया है कि दुनिया भर दे विच अपनी एक विलक्षण पहचान बना ली है। अते सतगुर की बख्शिश उन्हां ते इतनी है कि वह अपनी कमाई का 90% हिस्सा खलकत की सेवा दे विच लगा रहे हैं। यह गुरबाणी की पंक्ति उन्हां ते टुकवीं भी पै रही है जिन सेव्या तिन पाया माण ते सतगुर की बख्शिश के नाल दुनिया भर के उन्हां नूं माण ते वडियाइयां भी मिल रही हैं। मेरी मुराद है डॉक्टर एस पी सिंह जी ओबराए जो चेयरमैन हैं अपैक्स ग्रुप ऑफ कंपनीज़ दुबई तो ऑनररी कौंसल जनरल ऑफ प्रिंसिपैलिटी ऑफ सबोरगा दे भारत दे विच कौंसल जनरल की सेवा भी निभा रहे हैं। आप जी का चढ़दी कला टाइम टीवी के स्टूडियो आने ते निघा स्वागत है जी। सत श्री अकाल जी। मेरे वालों चढ़दी कला टाइम टीवी देखने वाले सारे स्रोतियां नूं सत श्री अकाल। सत श्री अकाल जी। ओबराए साहब तुसी पिछले सालां च इतना काम दुनिया भर दे विच कीता है, सब तो पहला जो भले दा काम जिहड़ा हाईलाइट होया ਉਹ ਸੀ 58 ਕੈਦੀਆਂ ਨੂੰ ਫੈਂਸੀ ਦੀ ਜਿਹੜੀ ਸਜ਼ਾ ਦੁਬਈ ਦੇ ਵਿੱਚ ਉੱਥੇ ਹੋਈ ਉਹਨਾਂ ਨੂੰ ਫਾਂਸੀ ਦੀ ਸਜ਼ਾ ਮਾਫ਼ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਘਰਾਂ ਤੱਕ, ਭਾਵੇਂ ਉਹ ਪਾਕਿਸਤਾਨੀ ਨੇ ਭਾਵੇਂ ਉਹ ਭਾਰਤੀ ਨੇ ਭਾਵੇਂ ਦੱਖਣ ਤੋਂ ਨੇ ਅਤੇ ਭਾਵੇਂ ਉੱਤਰ ਤੋਂ ਨੇ, ਤੁਸੀਂ ਬਿਨਾਂ ਕਿਸੇ ਭੇਦਭਾਵ ਤੋਂ ਉਹਨਾਂ ਨੂੰ ਉਹਨਾਂ ਦੀ ਫਾਂਸੀ ਤੋਂ ਛੁਡਵਾਇਆ ਅਤੇ ਉਸ ਤੋਂ ਤੁਹਾਡਾ ਇਹ ਕੰਮ ਕਾਰਜ ਜਿਹੜਾ ਦੁਨੀਆ ਭਰ ਦੇ ਵਿੱਚ ਉਜਾਗਰ ਹੋਏ। ਤੁਸੀਂ ਸੰਸਥਾ ਬਣਾਈ ਸਰਬੱਤ ਦਾ ਭਲਾ ਜੀ ਜੋ ਦੁਨੀਆ ਭਰ ਦੇ ਵਿੱਚ ਚਲਾ ਰਹੇ ਹੋ। ਅਸੀਂ ਚਾਹਾਂਗੇ ਕਿ ਪਿਛਲੀ ਜੋ ਸਾਡੀ ਖਾਸ ਮੁਲਾਕਾਤ ਇਸੇ ਮੰਚ ਤੋਂ ਹੋਈ ਸੀ, ਤਕਰੀਬਨ ਸਾਲ ਡੇਢ ਸਾਲ ਹੋ ਗਿਆ, ਉਸ ਤੋਂ ਬਾਅਦ ਚੋਂ ਬਹੁਤ ਤੁਸੀਂ ਜਿਹੜੀਆਂ ਮੱਲਾਂ ਹੋਰ ਪੁੱਟ ਚੁੱਕੇ ਹੋ, ਤੁਹਾਡੇ ਨਾਮ ਦੇ ਨਾਲ ਡਾਕਟਰ ਵੀ ਲੱਗ ਚੁੱਕਾ ਹੈ, ਦੁਨੀਆ ਦੇ ਤੁਸੀਂ ਪਹਿਲੇ ਫਸਟ ਓਨਰਰੀ ਗ੍ਰੈਂਡ ਪੀ ਐੱਚ ਡੀ ਡਿਗਰੀ ਇਨ ਫਿਲਾਂਥਰੋਪੀ ਤੁਹਾਨੂੰ ਆਕਸਫੋਰਡ ਐਜੂਕੇਸ਼ਨ ਨੈਟਵਰਕ ਵੱਲੋਂ ਕੈਲੀਫੋਰਨੀਆ ਵੱਲੋਂ ਮਿਲੀ ਗਈ ਹੈ, ਜੋ ਤੁਸੀਂ ਇਕੱਲੇ ਬੜੇ ਹੋ ਦੁਨੀਆ 'ਚ ਜਿਹਨੂੰ ਇਹ ਗ੍ਰੈਂਡ ਪੀ ਐੱਚ ਡੀ ਇਸ ਸਬਜੈਕਟ ਦੇ ਵਿੱਚ ਦਿੱਤੀ ਗਈ ਹੈ, ਅਤੇ ਉਸ ਤੋਂ ਬਾਅਦ 'ਚੋਂ ਪੀ ਐੱਚ ਡੀ ਇਨ ਇੰਟਰਨੈਸ਼ਨਲ ਜਿਹੜਾ ਰਿਲੇਸ਼ਨਸ ਹੈ ਉਹ ਵੀ ਅਲੱਗ ਤੋਂ ਤੁਹਾਨੂੰ ਦਿੱਤੀ ਗਈ ਹੈ, ਦੋ ਦੋ ਪੀ ਐੱਚ ਡੀਆਂ ਗ੍ਰੈਂਡ ਪੀ ਐੱਚ ਡੀ ਨਾਲ ਸਨਮਾਨਿਤ ਵੀ ਕੀਤਾ ਗਿਆ। ਇਸ ਸਮੇਂ ਦੌਰਾਨ ਤੁਹਾਨੂੰ ਇਟਲੀ ਦਾ ਜਿਹੜਾ ਸਬੋਰਗਾ ਰਾਜ ਹੈ ਉਹਦਾ ਵੀ ਜੋ ਉੱਥੋਂ ਦੀ ਇੰਡੀਪੈਂਡੈਂਟ ਹੋਇਆ ਉਹਦਾ ਵੀ ਤੁਹਾਨੂੰ ਕੌਂਸਲ ਜਰਨਲ ਇੰਡੀਆ 'ਚ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਵੀ ਹੋਰ ਬੜੇ ਅਵਾਰਡ ਤੁਹਾਨੂੰ ਮਿਲੇ, ਜਿਵੇਂ ਸਿੱਖ ਆਫ ਦਾ ਈਅਰ ਅਵਾਰਡ ਹਾਊਸ ਆਫ ਲਾਰਡਸ ਲੰਡਨ ਵੱਲੋਂ ਜਿਹੜਾ ਮਿਲਿਆ, ਜਿਹੜੀ ਬੜੀ ਵੱਡੀ ਤੁਹਾਡੀ ਪ੍ਰਾਪਤੀ ਹੋਈ ਹੈ। ਹੋਰ ਵੀ ਜਿਹੜੇ ਪੰਜਾਬ ਵਿਧਾਨ ਸਭਾ 'ਚ ਜਾਂ ਫਿਰ ਸੁਪਰੀਮ ਕੋਰਟ ਦੇ ਜੱਜਾਂ ਵੱਲੋਂ ਤੁਹਾਡੇ ਜੋ ਸੇਵਾਵਾਂ ਨੂੰ ਉਹਨਾਂ ਨੂੰ ਮਾਣ ਦਿੱਤਾ ਗਿਆ, ਮੈਂ ਚਾਹਾਂਗਾ ਤੁਸੀਂ ਆਪਣੇ ਮੁੱਖੋਂ ਜੋ ਸਰਬੱਤ ਦੇ ਭਲੇ ਦੇ ਕਾਰਜ ਤੁਸੀਂ ਦੁਨੀਆ ਭਰ 'ਚ ਕਰ ਰਹੇ ਹੋ ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਜਿਹੜੀ ਅਪਡੇਟਸ ਨੇ ਉਹ ਦੱਸੋ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਜਿਹਦਾ ਮਤਲਬ ਹੀ ਹੈ ਕਿ ਸਾਰਿਆਂ ਦਾ ਭਲਾ ਜੀ, ਉਹ 'ਚ ਕੋਈ ਊਚ ਨੀਚ ਨਹੀਂ ਹੈ, ਕੋਈ ਮਤਭੇਦ ਨਹੀਂ ਹੈ ਅਤੇ ਕੋਈ ਵਿਤਕਰਾ ਨਹੀਂ ਰੱਖਿਆ ਜਾਂਦਾ। ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਕਿ 58 ਬੱਚੇ ਜਿਨ੍ਹਾਂ ਦੀਆਂ ਜਿਨ੍ਹਾਂ ਨੂੰ 40-40 ਸਾਲ ਦੀ ਉਮਰ ਕੈਦ ਹੋਈ ਸੀ ਜੀ, ਜਾਂ ਜਿਨ੍ਹਾਂ ਨੂੰ ਫਾਂਸੀ ਸਜ਼ਾ ਹੋਈ ਸੀ, ਜਿਨ੍ਹਾਂ 'ਚ ਪਾਕਿਸਤਾਨੀ ਵੀ ਸੀ, ਬੰਗਲਾਦੇਸ਼ੀ ਸੀ, ਪੰਜਾਬ ਦੇ ਬੱਚੇ ਸੀ, ਹਰਿਆਣੇ ਦੇ ਸੀ, ਮਹਾਰਾਸ਼ਟਰ, ਯੂਪੀ, ਬਿਹਾਰ, ਈਵਨ ਹੈਦਰਾਬਾਦ, ਸ਼੍ਰੀਲੰਕਾ ਜੀ, ਫਿਲੀਪੀਨ, ਸੋ ਇਸ ਤਰ੍ਹਾਂ ਹਰ ਜਗ੍ਹਾ ਦੇ ਜਿਹੜੇ ਬੰਦੇ ਸੀ, ਹਰ ਨੈਸ਼ਨਲਿਟੀ ਦੇ ਬੰਦੇ ਸੀ, ਇਹਨਾਂ ਨੂੰ ਛੁਡਾਇਆ ਗਿਆ। ਜਿਸ ਤਰ੍ਹਾਂ ਲਾਸਟ ਟਾਈਮ ਅਸੀਂ ਗੱਲ ਆਏ ਸੀ ਇੱਥੇ, ਪ੍ਰੋਗਰਾਮ ਹੋਇਆ ਸੀ ਤਕਰੀਬਨ, ਤੁਹਾਡੀ ਗੱਲ ਠੀਕ ਹੈ, ਡੇਢ ਸਾਲ ਤੋਂ ਉੱਤੇ ਹੋ ਗਿਆ, ਉਦੋਂ ਅਗਸਤ ਮਹੀਨੇ ਦੀ ਗੱਲ ਹੈ 2012 ਵਿੱਚ, ਉਸ ਤੋਂ ਪਹਿਲਾਂ ਮੈਂ ਇਕੱਲਾ ਹੀ ਕੰਮ ਕਰ ਰਿਹਾ ਸੀ ਸਾਰੇ ਜੀ, ਲੇਕਿਨ ਉਦੋਂ ਫਿਰ ਲੋੜ ਸਮਝੀ ਗਈ ਕਿ ਕਿਉਂ ਨਾ ਇੱਕ ਜਿਹੜੀ ਸੰਸਥਾ ਕਾਇਮ ਕੀਤੀ ਜਾਵੇ ਜੀ। ਸੋ ਫਿਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜਿਹੜਾ ਉਹਦਾ ਉਹਦੀ ਬ੍ਰਾਂਚ ਇੱਥੇ ਪਟਿਆਲੇ ਵਿੱਚ ਪਹਿਲਾਂ ਖੋਲ੍ਹੀ ਗਈ ਜੀ। ਉਹ ਸ਼ਾਇਦ ਪ੍ਰੋਗਰਾਮ 'ਚ ਦੱਸਿਆ ਸੀ ਕਿ ਮੈਂ ਕਿ ਸਾਡਾ ਵਿਚਾਰ ਹੈ ਕਿ ਅਸੀਂ ਹੁਣ ਇਹਨੂੰ
ਦੋ ਚਾਰ ਛੇ ਇਸ ਤਰ੍ਹਾਂ ਅਸੀਂ ਜਿਹੜੇ ਅਸੀਂ ਬ੍ਰਾਂਚਸ ਪੰਜਾਬ 'ਚ ਖੋਲ੍ਹਾਂਗੇ। ਬਿਲਕੁਲ, ਲੇਕਿਨ ਉਹ ਲੋੜ ਮੁਤਾਬਕ, ਅੱਜ ਮੈਂ ਕਹਿ ਸਕਦਾ ਕਿ ਸਾਡੇ ਪੰਜਾਬ ਦੇ ਤਕਰੀਬਨ ਹਰ ਡਿਸਟ੍ਰਿਕਟ ਵਿੱਚ ਸਾਡੀ ਬ੍ਰਾਂਚ ਖੁੱਲ੍ਹ ਚੁੱਕੀ ਹੈ। ਇੰਡੀਆ ਵਿੱਚ ਸਾਡੀਆਂ ਹੁਣ ਤੱਕ ਤਕਰੀਬਨ 35 ਬ੍ਰਾਂਚਸ ਖੁੱਲ੍ਹ ਚੁੱਕੀਆਂ ਨੇ ਜੀ। ਔਰ ਉਸ ਤੋਂ ਇਲਾਵਾ ਇੰਡੀਆ ਤੋਂ ਬਾਹਰ ਚਲੇ ਜਾਈਏ ਅਸੀਂ ਤਾਂ ਸਾਡੀਆਂ 10 ਬ੍ਰਾਂਚਾਂ ਯੂਰਪ, ਏਸ਼ੀਆ, ਅਮੈਰੀਕਾ, ਕੈਨੇਡਾ ਵਿੱਚ ਸਾਡੀਆਂ ਬ੍ਰਾਂਚਸ ਸਾਰੀਆਂ ਖੁੱਲ੍ਹ ਚੁੱਕੀਆਂ ਨੇ ਜੀ। ਅਤੇ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੱਥੇ ਮੈਂ ਪਹਿਲਾਂ ਇਕੱਲਾ ਚੱਲਿਆ ਸੀ ਜੀ, ਫਿਰ ਸਾਡੇ 10-12 ਮੈਂਬਰ ਜਿਹੜੇ ਸਾਡੇ ਟਰੱਸਟੀ ਸੀਗੇ ਜੀ, ਉਹ ਨਾਲ ਜੁੜੇ ਜੀ। ਉਹਨਾਂ ਤੋਂ ਬਾਅਦ ਇਹ ਵੱਧਦਾ ਵੱਧਦਾ ਇਹ ਇਤਨਾ ਵੱਧ ਗਿਆ ਕਿ ਹੁਣ ਤਕਰੀਬਨ 760 ਬੰਦੇ ਸਾਡੇ ਨਾਲ ਜੁੜ ਚੁੱਕੇ ਨੇ, ਜਿਹੜੇ ਦੁਨੀਆ ਭਰ ਤੋਂ, ਦੁਨੀਆ ਭਰ ਚੋਂ, ਜਿਹੜੇ ਕਿ ਟੋਟਲ ਵਲੰਟੀਅਰ ਨੇ ਸਾਰੇ, ਵਿੱਚ ਸੈਲਰੀ ਪੇਡ ਕੋਈ ਨਹੀਂ ਹੈ, ਸਿਰਫ ਅਕਾਊਂਟਸ ਡਿਪਾਰਟਮੈਂਟ ਛੱਡ ਕੇ ਬਾਕੀ ਸਾਡੇ ਸਾਰੇ ਜਿਹੜੇ ਆ ਉਹ ਸਾਰੇ ਵਲੰਟੀਅਰ ਨੇ ਜੀ। ਸਾਰੇ ਵਲੰਟੀਅਰ ਨੇ ਅਤੇ ਐਕਟਿਵਲੀ ਸਾਰੇ ਕੰਮ ਕਰ ਰਹੇ ਨੇ, ਸਾਰੇ ਕਰ ਰਹੇ ਨੇ ਔਰ ਦਿਲੋਂ ਕਰ ਰਹੇ ਨੇ ਸਾਰੇ ਜੀ। ਜੀ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ 35 ਦਫ਼ਤਰ ਤੁਸੀਂ ਇੰਡੀਆ ਦੇ ਵਿੱਚ ਖੋਲ੍ਹੇ ਨੇ ਅਤੇ 10 ਇੰਡੀਆ ਤੋਂ ਬਾਹਰ ਨੇ ਅਤੇ ਇੰਨੇ ਸਾਰੇ ਬੰਦੇ ਤੁਹਾਡੇ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਮੈਨੇਜ ਕਿਵੇਂ ਕਰ ਸਕਦੇ ਹੋ? ਕਿਉਂਕਿ ਤੁਹਾਡਾ ਤੋਰਾ ਫੇਰਾ ਜਿਹੜਾ ਹੈਗਾ ਇੰਡੀਆ ਦੇ ਵਿੱਚ, ਇੰਡੀਆ ਤੋਂ ਬਾਹਰ ਰੋਜ਼ ਹੀ ਸਾਡੇ ਕੋਲ ਖਬਰਾਂ ਪਹੁੰਚਦੀਆਂ। ਅੱਜ ਤੁਸੀਂ ਇੱਥੇ RO ਲਗਾ ਰਹੇ ਹੋ ਅਤੇ ਅੱਜ ਇੱਥੇ ਐਜੂਕੇਸ਼ਨ ਦਾ ਕੋਈ ਸਿਲਾਈ ਸੈਂਟਰ ਖੋਲ੍ਹ ਰਹੇ ਹੋ ਅਤੇ ਕਿਧਰੇ ਕੰਪਿਊਟਰ ਸੈਂਟਰ ਖੋਲ੍ਹ ਰਹੇ ਹੋ ਅਤੇ ਕਿਧਰੇ ਕਿਸੇ ਤਰ੍ਹਾਂ ਸਕਾਲਰਸ਼ਿਪ ਦੇ ਰਹੇ ਹੋ, ਤੁਹਾਡੇ ਇਤਨਾ ਜ਼ਿਆਦਾ ਰੋਜ਼ ਦੀਆਂ ਤਿੰਨ ਤਿੰਨ ਚਾਰ ਚਾਰ ਸਾਨੂੰ ਖਬਰਾਂ ਮਿਲਦੀਆਂ ਨੇ ਵੀ ਅੱਜ ਇੱਥੇ ਇਹ ਕੰਮ ਕੀਤੇ, ਅੱਜ ਇੱਥੇ ਇਹ ਕੰਮ ਕੀਤੇ, ਕਦੀ ਅਮਰੀਕਾ ਅਤੇ ਕਦੀ ਕੈਨੇਡਾ ਅਤੇ ਕਦੀ ਇੰਗਲੈਂਡ ਅਤੇ ਕਦੀ ਦੁਬਈ ਅਤੇ ਕਦੀ ਬੈਂਕਾਕ, ਇਹ ਸਾਰਾ ਮੈਨੇਜ ਕਿਵੇਂ ਹੋ ਰਿਹਾ? ਕਿਉਂਕਿ ਤੁਸੀਂ ਆਪ ਇੱਕ ਬਿਜ਼ਨਸਮੈਨ ਹੋ, ਆਪਣੇ ਸਮੇਂ 'ਚੋਂ ਇਤਨਾ ਸਮਾਂ ਕੱਢਣਾ ਜਿੱਥੇ ਤੁਸੀਂ ਇਤਨਾ ਦਾਨ ਪੁੰਨ ਵੀ ਕਰ ਰਹੇ ਹੋ ਅਤੇ ਉੱਥੇ ਸਮਾਂ ਕੱਢਣਾ, ਇਹ ਬੜੀ ਵੱਡੀ ਗੱਲ ਹੈ। ਹਰਪ੍ਰੀਤ ਜੀ, ਇੱਦਾਂ ਕਿ ਮੈਂ ਪ੍ਰੈਕਟੀਕਲ ਬੰਦਾ ਮੈਂ ਜੀ, ਕਿਉਂਕਿ ਇੱਕ ਮੈਂ ਸਿੰਪਲੀ ਮਕੈਨਿਕ ਤੋਂ ਸ਼ੁਰੂ ਕਰਕੇ ਮੈਂ ਕਿੱਥੇ ਤੱਕ ਪਹੁੰਚਿਆ ਔਰ ਕਿ ਟਾਈਮ ਆ ਗਿਆ ਸੀ ਜਿੱਥੇ ਮੇਰੇ ਕੋਲ 1000 ਤੋਂ ਜਿਹੜਾ ਜ਼ਿਆਦਾ ਬੰਦੇ ਮੇਰੇ ਕੋਲ, ਉਹ ਮੇਰੇ ਵਰਕਰ ਸੀ, ਮੇਰੇ ਲਈ ਕੰਮ ਕਰ ਰਹੇ ਸੀ ਜੀ। ਸੋ ਉਹਨਾਂ ਨੂੰ ਮੈਨੂੰ ਪਤਾ ਸੀ ਕਿਸ ਤਰ੍ਹਾਂ ਮੈਨੇਜ ਕਰਨਾ, ਕਿਸ ਲੈਵਲ 'ਤੇ ਰੱਖਣਾ। ਸੋ ਇਸੇ ਤਰ੍ਹਾਂ ਸੇਮ ਜਿਹੜਾ ਮੈਂ ਫਾਰਮੂਲਾ ਇੱਥੇ ਅਪਲਾਈ ਕੀਤਾ ਕਿ ਇੱਥੇ ਹੁਣ 760 ਬੰਦੇ ਮੇਰੇ ਨਾਲ ਜੁੜੇ ਹੋਏ ਨੇ, ਇੱਕ ਆਫਿਸ, ਦੋ ਆਫਿਸ। ਸਭ ਤੋਂ ਪਹਿਲਾਂ ਕੀ ਸੀ ਕਿ ਜੇ 4 ਆਫਿਸ ਖੁੱਲ੍ਹ ਗਏ, 5 ਆਫਿਸ ਖੁੱਲ੍ਹ ਗਏ, 6 ਖੁੱਲ੍ਹ ਗਏ ਅਤੇ ਸਾਰੇ ਹਰ ਡਿਸਟ੍ਰਿਕਟ ਵਿੱਚ ਮੈਂ ਪ੍ਰੈਜੀਡੈਂਟ ਬਣਾਤੇ ਜੀ, ਜਨਰਲ ਸਕੱਤਰ ਬਣਾ ਕੇ ਇੱਕ ਮਤਲਬ ਕਿ ਨਾ ਲੋਬੀ ਕਾਇਮ ਕਰਤੀ ਉਹਨਾਂ ਦੀ ਉੱਥੇ ਜੀ ਜੀ। ਅਤੇ ਆਫਿਸ ਖੁੱਲ੍ਹ ਗਿਆ ਜਦੋਂ 18-20 ਬੰਦੇ ਉਹਦੇ 'ਚ ਕੰਮ ਕਰ ਰਹੇ ਆ ਜੀ। ਤਾਂ ਉਹਨਾਂ ਦੇ ਪ੍ਰੈਜੀਡੈਂਟ ਜਿਹੜੇ ਸੀ ਉਹ ਮੇਰੇ ਨਾਲ ਸਿੱਧੀ ਗੱਲ ਕਰਦੇ ਸੀਗੇ ਜੀ, ਅਤੇ ਉਸ ਤੋਂ ਬਾਅਦ ਜੋ ਵੀ ਇੰਸਟ੍ਰਕਸ਼ਨ ਉਹਨਾਂ ਨੂੰ ਦੇਣੀਆਂ ਹੈਗੀਆਂ ਆਪਾਂ ਉਹ ਇੰਸਟ੍ਰਕਸ਼ਨ ਉਹਨਾਂ ਨੂੰ ਦੇ ਦਿੰਦੇ ਸੀਗੇ। ਜਿਸ ਤਰ੍ਹਾਂ ਸਾਡੇ ਵਧਣੇ ਸ਼ੁਰੂ ਹੋ ਗਏ, ਸਾਡੇ ਆਫਿਸ ਵੱਧ ਗਏ, ਸਟਾਫ ਵੱਧ ਗਿਆ ਸਾਰਾ, ਫਿਰ ਮੈਂ ਇਹਨਾਂ ਨੂੰ ਜ਼ੋਨ ਵਾਈਜ਼ ਲੈ ਲਿਆ ਕਿ ਤਾਂ ਜੋ ਜਿੱਥੇ ਮੈਨੂੰ ਪੰਜਾਬ ਦੇ ਵਿੱਚ 22 ਡਿਸਟ੍ਰਿਕਟ ਹੈ ਜਾਂ ਸਾਡੇ 20 ਆਫਿਸ ਨੇ, ਉਹ ਸਾਰੇ ਮੈਨੂੰ ਰਿਪੋਰਟ ਕਰਦੇ ਨੇ, ਸਾਰੇ ਮੇਰੇ ਤੋਂ ਰਾਏ ਲੈਂਦੇ ਸੀ। ਆਪਾਂ ਜ਼ੋਨ ਬਣਾਤੇ ਮਾਝਾ, ਮਾਲਵਾ, ਦੁਆਬਾ। ਅੱਛਾ ਜੀ। ਸੋ ਉਹਨਾਂ ਦੇ ਪ੍ਰੈਜੀਡੈਂਟ ਅਸੀਂ ਫਿਰ ਇਹਨਾਂ 'ਚ ਬਣਾਤੇ। ਜਿਸ ਤਰ੍ਹਾਂ ਹੁਣ 14 ਡਿਸਟ੍ਰਿਕਟ ਜਿਹੜੇ ਇੱਥੇ ਤੁਹਾਡੇ ਮਾਲਵੇ 'ਚ ਆ ਜਾਂਦੇ ਨੇ, ਇਹ ਮਾਝੇ 'ਚ ਆ ਗਏ ਅਤੇ ਦੁਆਬੇ 'ਚ ਆ ਗਏ। ਹਾਂਜੀ। ਸੋ ਹੁਣ ਕਿਹਾ ਕਿ ਹੁਣ ਸਿਰਫ 3 ਜਿਹੜੇ ਪ੍ਰੈਜੀਡੈਂਟ ਹੈ ਮੇਨ, ਜਿੱਦਾਂ ਜਿੱਥੇ ਕਿ ਹੁਣ ਪਟਿਆਲਾ ਵਿੱਚ ਸਰਦਾਰ ਜੱਸਾ ਸਿੰਘ ਜੀ ਹੈਗੇ ਨੇ ਜਿਹੜੇ ਪ੍ਰੈਜੀਡੈਂਟ ਨੇ ਜੀ, ਜਲੰਧਰ ਸੇ ਆ ਜੋ ਮਾਲਵੇ ਵਿੱਚ ਉੱਥੇ ਅਮਰਜੋਤ ਸਿੰਘ ਜੀ ਹੈਗੇ ਨੇ ਜੀ, ਜੀ ਮਿਸਟਰ ਹੇਅਰ ਹੈਗੇ ਨੇ ਜਿਹੜੇ ਉਹ ਅੰਮ੍ਰਿਤਸਰ ਤੋਂ ਆ ਗਏ, ਮਾਝੇ ਆ ਗਏ। ਅੱਛਾ। ਸੋ ਹੁਣ ਕੀ ਹੈ ਕਿ ਉਹ ਸੌਖਾ ਹੋ ਗਿਆ ਮੇਰੇ ਲਈ। ਸੈਕੰਡਲੀ ਜਿਹੜਾ ਮੈਂ ਕੀ ਕੀਤਾ ਕਿ ਜਿੱਦਾਂ ਕਹਿੰਦੇ ਨਾ ਕਿ ਪਾਵਰਸ ਡਿਵਾਈਡ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਹਾਂਜੀ ਹਾਂਜੀ। ਸੋ ਮੈਂ ਜਿਹੜੀਆਂ ਡਿਊਟੀਜ਼ ਵੰਡਤੀਆਂ ਸਾਰਿਆਂ ਦੀਆਂ, ਤਾਂ ਹਰ ਬੰਦੇ ਨੂੰ ਪਤਾ ਲੱਗੇ ਕਿ ਨਹੀਂ ਮੇਰੀ ਇਹ ਰਿਸਪੋਂਸੀਬਿਲਟੀ ਹੈ। ਨਾਲ ਨਾਲ ਪਾਵਰਾਂ ਵੀ ਦਿੱਤੀਆਂ ਉਹਨਾਂ ਨੂੰ, ਪਰਚੇਜ਼ਿੰਗ ਪਾਵਰਾਂ ਦੇ ਦਿੱਤੀਆਂ, ਸਪੈਂਡਿੰਗ ਪਾਵਰ ਦੇ ਦਿੱਤੀਆਂ। ਉੱਥੇ ਫਿਰ ਇੱਕ ਹੋਰ ਸੋਚਿਆ ਕਿ ਪਹਿਲਾਂ ਜਿੰਨੇ ਸਾਡੇ ਫਾਈਨੈਂਸ, ਜਿੰਨੇ ਅਸੀਂ ਪੈਸੇ ਦੇਣੇ ਹੁੰਦੇ ਸੀ, ਫੰਡਸ ਦੇਣੇ ਆ ਜਾਂ ਖਰਚੇ ਕਰਨੇ ਆ, ਤਾਂ ਸਿਰਫ ਡਿਸਟ੍ਰਿਕਟ ਪਟਿਆਲੇ ਤੋਂ ਹੋ ਰਹੇ ਸੀ ਜੀ। ਸੋ ਕੱਲ੍ਹ ਮੈਂ ਓਪਰੇਟ ਕਰ ਰਿਹਾ ਸੀ ਜੀ। ਫਿਰ ਲੋਡ ਨੂੰ ਮਹਿਸੂਸ ਕਰਦਿਆਂ ਹੋਇਆ ਮੈਂ ਹਰ ਡਿਸਟ੍ਰਿਕਟ ਵਿੱਚ ਹਰ ਜਿਹੜੀ ਮੇਰੀ ਬ੍ਰਾਂਚ ਖੁੱਲ੍ਹੀ ਹੈ ਉੱਥੇ ਉਹਨਾਂ ਦੇ ਅਕਾਊਂਟ ਸੈਪਰੇਟ ਖੋਲ੍ਹ ਦਿੱਤੇ, ਉਹਨਾਂ ਦੇ ਬਜਟ ਤੁਸੀਂ ਪੂਰੇ ਬਜਟ ਦਿੰਦੇ ਹਾਂ ਅਸੀਂ ਉਹਨਾਂ ਨੂੰ, ਔਰ ਉਹਨਾਂ ਦੀ ਲਿਮਿਟੇਸ਼ਨ ਹੈ ਕਿ ਕਿੰਨੇ ਤੱਕ ਤੁਸੀਂ ਜਿਹੜੇ ਪੈਸੇ ਆਪ ਡਾਇਰੈਕਟ ਖਰਚ ਕਰ ਸਕਦੇ ਹੋ, ਤੁਹਾਨੂੰ ਕੋਈ ਅਪਰੂਵਲ ਲੈਣ ਦੀ ਲੋੜ ਨਹੀਂ ਹੈ। ਸੋ ਉਹਨਾਂ ਦੇ ਅਕਾਊਂਟ ਵਿੱਚ ਹਰ ਮਹੀਨੇ ਜਿਹੜੇ ਪੈਸੇ ਪੇ ਹੁੰਦੇ ਨੇ ਜੀ, ਉਹ ਆਪਣੇ ਪੈਸੇ ਆਪ ਯੂਜ਼ ਕਰਦੇ ਨੇ, ਅਤੇ ਹਰ 3 ਮਹੀਨੇ ਬਾਅਦ ਜਿਹੜੀ ਆ ਸਾਨੂੰ ਪੂਰੀ ਫਾਈਲ ਜਿਹੜੀ ਹੁੰਦੀ ਹੈ ਉਹਨਾਂ ਦੀ ਬਿੱਲਾਂ ਦੇ ਨਾਲ ਸਾਰੇ, ਉਹ ਸਬਮਿਟ ਇੱਥੇ ਪਟਿਆਲੇ ਸਾਡੇ ਮੇਨ ਆਫਿਸ ਵਿੱਚ ਸਬਮਿਟ ਕਰ ਦਿੰਦੇ। ਉਹ ਇਸ ਤਰ੍ਹਾਂ ਬੜਾ ਸੌਖਾ ਜਿਹਾ ਕੰਮ ਹੋ ਗਿਆ। ਸੋ ਮੈਂ ਜਿੱਥੇ ਮਰਜ਼ੀ ਘੁੰਮਾ ਫਿਰਾ, ਜੋ ਮਰਜ਼ੀ ਕਰਾਂ, ਲੇਕਿਨ ਮੈਨੂੰ ਕੋਈ ਸਿਰਦਰਦੀ ਨਹੀਂ ਹੈ, ਕਿਉਂਕਿ ਸਾਰੇ ਬੰਦੇ ਦਿਲੋਂ ਕੰਮ ਕਰ ਰਹੇ ਨੇ ਜੀ ਜੀ, ਔਰ ਕੋਈ ਮੁਸ਼ਕਲ ਨਹੀਂ ਆ ਰਹੀ ਮੈਨੂੰ, ਬੜਾ ਸਮੂਥ ਸਾਰਾ ਕੰਮ ਚੱਲ ਰਿਹਾ ਜੀ। ਉਹ ਬ੍ਰਾਈ ਸਾਹਿਬ, ਤੁਸੀਂ ਫਾਈਨੈਂਸਿਸ ਦੀ ਗੱਲ ਜੋੜੀ ਜੀ। ਫਾਈਨੈਂਸਿਸ ਇੱਕ ਆਰਗੇਨਾਈਜੇਸ਼ਨ ਦੀ ਰੀੜ ਦੀ ਹੱਡੀ ਹੁੰਦੀ ਹੈ, ਅਤੇ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਵੀ ਉਹ ਫਾਈਨੈਂਸਿਸ ਦੇ ਸਿਰ 'ਤੇ, ਕਿਉਂਕਿ ਤੁਸੀਂ ਇਤਨਾ ਰੋਜ਼ ਹਰ ਪਾਸੇ ਮਦਦ ਕਰ ਰਹੇ ਹੋ, ਇਹ ਬੜਾ ਵੱਡਾ ਅੰਗ ਹੈ। ਇਹ ਫਾਈਨੈਂਸਿਸ ਕਿੱਥੋਂ ਅਤੇ ਕਿਵੇਂ ਜਨਰੇਟ ਹੁੰਦੇ? ਕਿਉਂਕਿ ਕਈ ਬੰਦੇ ਸਵਾਲ ਕਰਦੇ ਹੋ ਬ੍ਰਾਈ ਸਾਹਿਬ ਇੰਨਾ ਪੈਸਾ ਕਿੱਥੋਂ ਲੈ ਕੇ ਆ ਰਹੇ ਨੇ? ਅਤੇ ਜਿਵੇਂ ਮੈਂ ਹੁਣ ਦਰਸ਼ਕਾਂ ਨੂੰ ਦੱਸ
जी कि अगर वाहेगुरू ने दिता सानू इन्ना तो सानू जिहड़ा अपना पिछोकड़ है कि जिथों असीं शुरू किया सानू उह नहीं भुलना चाहिए। बिल्कुल जी, मेरे अज भी जे मैं अपनी कैरियर स्टार्ट किया 392 इंडियन रूपीज तो किया, मैं उन्होंने कभी भुलदा, इन्नी मेहर हुई वाहेगुरू की कि उन्हें सानू बहुत कुछ दिता जी। जिथे असीं कह रहे हैं कि 1000 बंदा मेरे को काम कर रहा तो इट मीनस बिल्कुल। फिर जिस आप दूजे बंदे कैलकुलेट करते हैं अपनी फैमिली वाल देखते हैं भी साड़ी जरूरत किन्नी है जी। सो मेरी कैलकुलेशन के मुताबिक जी है मेरी सारी फैमिली अच्छा रहन सहन अच्छा खाण पीन सा जो मतलब शाही ठाट जिन्होंने कहें किसी वालों घट नहीं है जी जी अच्छा कर रहे हैं, लेकिन फिर भी सारी कमाई का 6% तो उत्ते जड़ा ना जी वो साड़ा खर्चा नहीं है जी। मतलब कि फैमिली नू सेफ रख के जी उन्हों का फ्यूचर भी सेफ रखने तो बाद जी। तो मेरा यह सोचना है कि जरा 94% जरा मेरी कमाई का हिस्सा है, चाहे वह रेंटल इनकम आ रही है, चाहे वह कितों मैं इंट्रस्ट आ रहे हैं, जा मेरे जी मैं कमाई कर रहा वो कोई परसेंटेज हैगी है जी। सो मेरा नहीं दिल मनता कि जी 94% कमाई हैगी है उन्होंने मैं जफा पा के बैठा रहा जी। सो ये मेरी उही कमाई है और मेरी सारी हक की कमाई है, साढ़े कोई 2 नंबर का पैसा नहीं है जी। सारिया पेमेंटा साढ़िया बाई चैक होंगे ने, मेरे NRA अकाउंट चो सारी पेमेंटा जाने ने जी। सो यारा उस पैसे ना चल रहा है, बाकी मैं तो सिर्फ दे रहा, लेकिन उपर वाहगुरू बैठा है कि वह बस वो कहते ना देंदा दे लेंदा थक पाए। बिल्कुल उही हिसाब हैगा कि वो जिथे मर्जी ना बड़ी चलना पैसा, अज तक कोई थोड़ नहीं पाई, बिल्कुल कभी कमी नहीं किसी चीज़ की आई जी। और कभी मैंने महसूस नहीं होया कि मैं आज इन्ने पैसे दे रहा आज इन्ने पैसे दे रहे हैं तो पैसे कितों आने के, कभी सोचा ही नहीं ये बारे वो आपे नहीं मेरा जी। तुसी एक गल हुण इत्थे ये भी आई, लोग तुहाडे ते कमेंट भी करते हो या सानू भी सुनने मिलता भी ओबराय साहब एडा पैसा वड रहे कल किधरे इन्हों का कोई नुकसान ही ना हो जाए, कल कई तरह के कमेंट्स आते हो। मैंने कहा गया इतने मेरे नाम नहीं याद आ रहा, मैंने उन्होंने कहा कहते भी ओबराय साहब मैं भी बड़ा दान पुन दिता हों, लेकिन अज मैं रोड से आ गया जी। सो तुम भी दान पुन इस हिसाब न देो कि यह ना हो कल भी ना कटोरा फट के रोड से आ जाओ। मैं तो ही पहला दसिया कि मैं फैमिली को पहला सेफ रख्या होया जी, तो जो भी उन्होंने रिक्वायरमेंट्स हैगी अगे फ्यूचर सोच के उन्होंने मैं बिल्कुल उन्होंने मैं सारा सेफ रखे उन्होंने आप टच नहीं करते। हाँ जी, एक होर फाइनेंसिस दे नाल गल जुड़ी है भी तुसी सारा कुछ अपने पल्यों सरबत दा भला चैरिटेबल ट्रस्ट दे विच दे रहे हो, तुसी लेंदे नहीं हो डोनेशन, देंदे ही देंदे हो, तो ये जेडे हुण कोई पैसा देना चाहुंदा या तुहाडे नाल जुड़ के काम करना चाहुंदा किसे ढंग नाल, उन्होंने की ऑप्शन हैगी है कि जुड़ के काम कर सकते हैं। देखो मैं तुहाडी गल ठीक, मैं हर जगह यही कहना हूँ भी मैं सारा टूर से जाके आया अमेरिका कैनेडा सारे जी, सब नूं पता है कि साड़ी कोई रसीद बुक नहीं छपी हुई जी। असी किसी भी कोई स्टेट गवर्नमेंट तो सेंट्रल गवर्नमेंट तो या किसी कंट्री तो या किसी इंडिविजुअल किसी इंडस्ट्रियलिस्ट तो कह लो या किसी बंदे को असी किसी को 1 रुपया भी अज तक डोनेशन नहीं ली जी, सगो उल्टा असी जिहड़ियां साडे नाल तकरीबन 350 संस्था जिहड़ियां साडे नाल जुड़ियां हुई ने जिन्हां नूं तुसीं हर महीने हाँ मतलब इन्नियां संस्था साडे नाल जुड़ियां हुई सरबत दे भले दे बैनर दे अंडर काम कर रही ने जी। किसी ने कोई खूनदान कैंप लगाना है, किसी ने ऑपरेशन करने ने, तो वह साडी हैल्प हो जाती है, तो वह बैनर दे हेठां साडे दे सरबत दे भले नाल जुड़ के काम कर रहे हैं जी। इस तो अलावा कोई 90-92 यही संस्थावं है जिस तरह की पिंगलवाड़ा देख लो, अनाथ आश्रम्स देख लो, डेफ एंड डम स्कूल देख लो, MR स्कूल देख लो, जा तुहाडे स्लम एरिया दे स्कूल देख लो, अदरवाइज तुहाडे सरकारी स्कूल देख लो। सो इस तरह दीयां 92 इहोजीआं NGOs और ट्रस्ट साडे कोल इहो ने जिहड़े कि फाइनैंशियल तौर ते वीक सीगे और मैं समझदा कि पैसे करके बंद नहीं होने चाहिए, बिल्कुल, और ना ही असीं बंद होण दित्ते है, बिल्कुल। सो मैं कह सकदा कि हुण 92 संस्थावं इहोजीआं ने जिन्हां नूं असीं फाइनैंशियली सपोर्ट कर रहे हैं, बजाय असी कितों बाहरों चंदा इकट्ठा करन दे जां असीं डोनेशन लैण दे, असीं उन्हां संस्थावां नूं 5000 रुपये तो लैके ते 1 लाख रुपया महीना भेज असी उन्होंने हर महीने उन्होंने बैंक पैसा पा रहे हैं, ताजो वो संस्थावं जो जिन्ना भी कम कर रही ने कम तो कर रही ने ना जी जी, तो असी कभी किसी ने यह नहीं कहा कि तू संस्था बंद करते साढ़े जुड़ जा के नहीं, वो संस्था अपने नाँ उत्ते चलावे जेडे पैसा देना चाहते हैं। हाँ वो मैं उत्थे आ रहा हाँ जी, वो इस तरह है कि पहले तो बिल्कुल असी लेंदे नहीं सी पैसा जी, पैसा असी हुण भी नहीं लेना जी। जिस तरह हुण कश्मीर की गल आएगी मैं तुहानूं दसांगा कश्मीर की कुछ हो रहा है जी जी, उत्थे हुण घर बनने ने लोगों के जी, पंजाब दे विच असी कंप्यूटर सेंटर खोल रहे हैं जिदा जी जी, वाटर कूलर आ रहे हैं, RO प्लांट लगा रहे हैं, तुहाडिया डायलिसिस दीयां मशीनां लगा रहे हैं असी जी जी, विडो पेंशन स्कीम है साडी, बच्चे अडोप्ट कर रहे हैं, ये सारा कुछ है जी। सो हुण उत्थे आपां इह कीता कि अगर सपोज तुसी हुण कैनेडा बैठे हो तुसी कुछ करना चाहते हो जी, तो मैं तुहानूं यही कहांगा कि तुसी करो सरबत दे भले दे थ्रू कर लो, यही कारण है कि मैं 10-12 ऑफिस जड़े आ बाहर भी खोल दिते सरबत दे भले दे जी। सो तुसी डायरेक्ट पैसा लगाओ, असी कोई रसीद बुक नहीं, असी कोई पैसा नहीं लवांगे तुहाडे तों, लेकिन यह कि तुसी हुण किसी का घर बना के देना चाहते हो
ਜਾਂ ਤੁਸੀਂ ਜਿੱਦਾਂ ਅੱਜ ਵੀ ਮੈਨੂੰ ਫੋਨ ਆਇਆ ਉੱਥੋਂ ਕੈਨੇਡਾ ਤੋਂ ਕਿ ਉਹਨੇ ਡਾਇਲਸਿਸ ਮਸ਼ੀਨ ਲਗਾਉਣੀ ਚਾਹੁੰਦੇ ਆ ਉਹ ਜੀ ਡੋਨੇਟ ਕਰਨੀ ਚਾਹੁੰਦੇ ਆ ਜੀ ਜੀ ਉਹ ਆਪਾਂ ਲੈ ਲਈ ਮਸ਼ੀਨ ਉਹਨਾਂ ਕੋਲੋਂ ਜਿਹਦੇ 2.5 ਲੱਖ 2.75 ਲੱਖ ਦੀ ਮਸ਼ੀਨ ਆਉਂਦੀ ਹੈ ਜੀ ਜਿੱਥੇ ਅੱਗੇ ਪੱਟੀ ਤਰਨ ਤਾਰਨ ਮਸ਼ੀਨ ਲੱਗਣੀ ਸੀ ਇਹ ਜੀ ਸੋ ਅਸੀਂ ਉਹਨਾਂ ਕੋਲ ਲੈ ਲਿਆ ਸੀ ਠੀਕ ਹੈ ਜਿਹੜੀ ਸਾਨੂੰ ਕੋਟੇਸ਼ਨ ਆਈ ਇਨਵਾਈਸ ਜਿਹੜੀ ਆਈ ਹੈ ਉਹਨਾਂ ਨੂੰ ਦੇ ਦਿੱਤੀ ਜੀ ਉਹਨਾਂ ਨੇ ਡਾਇਰੈਕਟ ਪੇਮੈਂਟ ਜਿਹੜੀ ਮੈਂ ਕਿਹਾ ਤੁਸੀਂ ਉਹਨੂੰ ਕਰ ਦਿਓ ਸਪਲਾਇਰ ਨੂੰ ਪੇਮੈਂਟ ਕਰ ਦਿਓ ਜਿੱਥੇ ਤੁਹਾਡਾ ਕੂਲਰ ਲੱਗੇਗਾ ਜਾਂ ਜਿੱਥੇ ਤੁਹਾਡੀ ਡਾਇਲਸਿਸ ਦੀ ਮਸ਼ੀਨ ਲੱਗੇਗੀ ਉੱਥੇ ਜਿਹੜਾ ਪੱਥਰ ਲੱਗੇਗਾ ਉਹ ਤੁਹਾਡੇ ਨਾਂ ਦਾ ਲੱਗੇਗਾ ਬਿਲਕੁਲ ਜਿਸ ਤਰ੍ਹਾਂ ਹੁਣ ਸ਼੍ਰੀਨਗਰ 'ਚ ਫਲੈਟਸ ਬਣਾ ਰਹੇ ਹਾਂ ਅਸੀਂ ਜੀ ਸੈਟਲ ਗਏ ਹਾਂ ਉੱਥੇ ਉਹਨਾਂ ਨੇ 2 ਫਲੈਟ ਲੈ ਲਏ 2 ਫਲੈਟ ਅਸੀਂ ਬਣਾ ਕੇ ਦਿਆਂਗੇ ਤਕਰੀਬਨ 8 ਲੱਖ ਰੁਪਇਆ ਇੱਕ ਫਲੈਟ ਦਾ ਖਰਚਾ ਹੈਗਾ ਜਿਹੜਾ ਜੀ ਉਹਨਾਂ ਨੇ ਕਿਹਾ 2 ਫਲੈਟ ਅਸੀਂ ਦਿਆਂਗੇ ਵੈਨਕੂਵਰ ਤੋਂ ਗਿਆਨੀ ਨਰਿੰਦਰ ਸਿੰਘ ਜੀ ਆਏ ਸੀ ਹਾਂਜੀ ਜਿਹੜੇ ਕਿ ਤੁਹਾਨੂੰ ਵੀ ਪਤਾ ਤੁਹਾਨੂੰ ਵੀ ਮਿਲੇ ਸੀ ਉਹ ਪੈਸੇ ਲੈ ਕੇ ਆਏ ਸੀ ਕਿ ਅਸੀਂ ਪੈਸੇ ਤੁਹਾਨੂੰ ਪੁੱਛਿਆ ਗਿਆ ਪੈਸੇ ਅਸੀਂ ਕਿਹਨੂੰ ਦਈਏ ਬਿਲਕੁਲ ਵੀ ਉਬਰਾਈ ਸਾਹਿਬ ਨੂੰ ਪੈਸੇ ਦੇਣ ਆਏ ਹਾਂ ਇਹੀ ਕਿਹਾ ਗਿਆ ਸੀ ਸਾਰੀ ਦੀ ਸੰਗਤ ਵੱਲੋਂ ਹਾਂਜੀ ਅਤੇ ਮੈਂ ਸਾਫ਼ ਨਾ ਕਰਤੀ ਕਿ ਮੈਂ ਪੈਸੇ ਨਹੀਂ ਚਾਹੀਦੇ ਅਸੀਂ ਉਹਨਾਂ ਨੂੰ ਨਾਲ ਲੈ ਗਏ ਉੱਥੇ ਸ਼੍ਰੀਨਗਰ ਲੈ ਕੇ ਦਿਖਾਇਆ ਵੀ ਆਹ ਕੰਮ ਹੋਣੇ ਵਾਲੇ ਇੱਥੇ ਅਤੇ ਇਹ ਕੰਮ ਕਰੋ ਸੋ ਉਹਨਾਂ ਨੇ ਇੱਕ ਬਲੋਕ ਬਣਨਾ ਸੀ ਮੈਂ ਕਿਹਾ ਇਹ ਬਲੋਕ ਜਿਹੜਾ ਇਹ ਤੁਸੀਂ ਆਪਣੀ ਵੈਨਕੂਵਰ ਦੀ ਸੰਗਤ ਵੱਲੋਂ ਸਾਰੀ ਦੀ ਸੰਗਤ ਗੁਰਦੁਆਰਾ ਸਾਹਿਬ ਵੱਲੋਂ ਇਹ ਬਲੋਕ ਤੁਸੀਂ ਲੈ ਲਓ ਬਿਲਕੁਲ ਉਹ 6 ਫਲੈਟ ਜਿਸ ਵੇਲੇ ਬਣ ਜਾਣਗੇ 50 ਕੁ ਲੱਖ ਦੇ ਬਣਨੇ ਨੇ ਸੋ ਉੱਥੇ ਤੁਹਾਡਾ ਜਿਹੜਾ ਪੂਰਾ ਪੱਥਰ ਲੱਗੇਗਾ ਉੱਥੇ ਇਹੀ ਲਿਖਿਆ ਜਾਏਗਾ ਕਿ ਇਹ ਜਿਹੜੀ ਫਲੈਟ ਦੀ ਸੇਵਾ ਜਿਹੜੀ ਕੀਤੀ ਗਈ ਵੈਨਕੂਵਰ ਦੀ ਸਾਰੀ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਕੀਤੀ ਗਈ ਹੈ ਸੋ ਇਸ ਤਰ੍ਹਾਂ ਜਿਹੜਾ ਪੈਸਾ ਲਾ ਇਹਦੇ ਨਾਲ ਤੁਹਾਨੂੰ ਵੀ ਪਤਾ ਪੈਸਾ ਲਾਉਣ ਵਾਲੇ ਨੂੰ ਕਿ ਮੈਂ ਪੈਸਾ ਬਿਲਕੁਲ ਠੀਕ ਜਗ੍ਹਾ ਲੱਗ ਰਿਹਾ ਬਿਲਕੁਲ ਤਾਂ ਹੀ ਮੈਂ ਹਮੇਸ਼ਾ ਕਹਿੰਦਾ ਕਿ ਕਿਸੇ ਵੀ ਸੰਸਥਾ ਨੂੰ ਪੈਸਾ ਨਾ ਦਿਓ ਤੁਹਾਡੇ ਮਨ ਨੂੰ ਸ਼ਾਂਤੀ ਤਾਂ ਹੀ ਮਿਲੇਗੀ ਅਗਰ ਤੁਸੀਂ ਡਾਇਰੈਕਟ ਪੈਸਾ ਲਗਾਓਗੇ ਇਸੇ ਤਰ੍ਹਾਂ ਜਿੱਦਾਂ ਬੱਚੇ ਅਡੋਪਟ ਕਰਨੇ ਆ ਹਾਂਜੀ ਤੁਸੀਂ ਬੱਚੇ ਅਡੋਪਟ ਕਰੋ 50,000-60,000 ਇੱਕ ਬੱਚੇ ਦੇ ਆਉਂਦਾ ਤੁਸੀਂ ਮੈਡੀਕਲ ਦੀ ਇੱਕ ਬੇਟੀ ਨੂੰ ਅਡੋਪਟ ਕਰ ਲਓ ਬਿਲਕੁਲ ਉਹ ਬੇਟੀ ਤੁਹਾਨੂੰ ਜਾਣਦੀ ਹੈ ਕਿ ਤੁਸੀਂ ਪੈਸਾ ਲਗਾ ਰਹੇ ਹੋ ਤੁਹਾਨੂੰ ਪਤਾ ਕਿ ਮੈਂ ਉਹ ਬੇਟੀ ਨੂੰ ਪੜਾ ਰਿਹਾ ਜਿੱਦਣ ਉਹ ਡਾਕਟਰ ਬਣ ਕੇ ਸਾਹਮਣੇ ਆਏ ਕਿ ਜ਼ਿੰਦਗੀ ਭਰ ਭੁੱਲੇਗੀ ਨਹੀਂ ਤੁਹਾਡਾ ਉਹ ਬਿਲਕੁਲ ਔਰ ਤੁਹਾਡੇ ਮਨ ਨੂੰ ਸ਼ਾਂਤੀ ਰਹੇਗੀ ਕਿ ਵਾਕਿਆ ਜਿਹੜਾ ਪੈਸਾ ਮੈਂ ਲਗਾ ਰਿਹਾ ਮੇਰਾ ਪੈਸਾ ਬਿਲਕੁਲ ਸਹੀ ਜਗ੍ਹਾ ਲੱਗਿਆ ਬਿਲਕੁਲ ਜਦਕਿ ਮੈਂ ਗਿਆ ਅਤੇ ਉੱਥੇ ਨਿਊਯਾਰਕ ਸੀ ਨਿਊ ਜਰਸੀ ਵਿੱਚ ਮੈਨੂੰ ਕੋਈ 15-20 ਲੜਕੇ ਸੀ ਜਿਹੜੇ ਯੰਗ ਸੋ ਉਹਨਾਂ ਨੇ ਆ ਕੇ ਮੈਨੂੰ ਮਿਲੇ ਕਹਿੰਦੇ ਅੰਕਲ ਅਸੀਂ ਤੁਹਾਡੇ ਬੜੇ ਵੱਡੇ ਫੈਨ ਹਾਂ ਅਸੀਂ ਕੁਛ ਕਰਨਾ ਚਾਹੁੰਦੇ ਹਾਂ ਲੇਕਿਨ ਨਾ ਤਾਂ ਅਸੀਂ ਬੱਚੇ ਅਡੋਪਟ ਕਰ ਸਕਦੇ ਹਾਂ ਨਾ ਅਸੀਂ ਮਕਾਨ ਬਣਾ ਕੇ ਦੇ ਸਕਦੇ ਹਾਂ ਜੀ ਅਤੇ ਨਾ ਹੀ ਅਸੀਂ ਕੂਲਰ ਲਗਾ ਸਕਦੇ ਹਾਂ ਅਤੇ ਸਾਡੇ ਵਾਸਤੇ ਫਿਰ ਮੈਂ ਦੱਸਿਆ ਉਹਨਾਂ ਨੂੰ ਮੈਂ ਕਿਹਾ ਬੇਟਾ ਤੁਸੀਂ ਸਿਰਫ $18-20 ਮਹੀਨੇ ਦੇ ਮੈਨੂੰ ਦੇ ਸਕਦੇ ਹੋ ਕਹਿੰਦੇ ਅੰਕਲ ਉਹ ਤਾਂ ਦੇ ਦਾਂਗੇ ਕੋਈ ਵੱਡੀ ਗੱਲ ਨਹੀਂ ਲੇਕਿਨ ਸਾਡੇ $18-20 ਨਾਲ ਕੀ ਬਣੇਗਾ ਫਿਰ ਮੈਂ ਸਮਝਾਇਆ ਉਹਨਾਂ ਨੂੰ ਮੈਂ ਕਿਹਾ ਦੇਖੋ ਸਾਡੀ ਜਿਹੜੀ ਸਰਬਤ ਦੇ ਭਲੇ ਦੀ ਸਕੀਮ ਹੈ ਵਿਡੋ ਪੈਨਸ਼ਨ ਸਕੀਮ ਹੈ ਜੀ ਮੈਂ ਕਿਹਾ ਤੁਹਾਡੇ $18-20 ਮੀਨਸ 1,000 ਇੰਡੀਅਨ ਰੁਪੀਸ ਹੋ ਗਿਆ ਸੋ 1,000 ਇੰਡੀਅਨ ਰੁਪੀਸ ਨਾਲ ਤੁਸੀਂ ਇੱਕ ਵਿਡੋ ਨੂੰ ਜਿਹੜੀ ਅੱਜ ਵੀ 2 ਟਾਈਮ ਦਾ ਬਾਹਰ ਕੰਮ ਕਰਕੇ ਖਾਣਾ ਖਾਂਦੀ ਹੈ ਜੀ ਤੁਹਾਡੇ $18 ਜਿਹੜੇ ਆ ਨਾ ਜੀ ਉਹਨੂੰ 2 ਟਾਈਮ ਦਾ ਖਾਣਾ ਅਤੇ ਉਹਨੂੰ ਕੱਪੜਾ ਇਹ ਦੇਣਗੇ ਸੋ ਤੁਸੀਂ ਦੇਖੋ ਕਿੰਨਾ ਵੱਡਾ ਤੁਸੀਂ ਕੰਮ ਕਰਦਾ ਤੁਹਾਡੇ ਲਈ $18 ਕੋਈ ਵੱਡੀ ਕੀਮਤ ਨਹੀਂ ਹੈ ਲੇਕਿਨ ਇਸ ਪਾਸੋਂ ਸੋਚਿਆ ਜਾਵੇ ਤਾਂ ਤੁਸੀਂ ਇੱਕ ਜਿਹੜੀ ਵਿਡੋ ਹੈਗੀ ਜਿਹੜੀ ਨਾ ਉਹਨੂੰ ਤੁਸੀਂ ਸਾਰੇ ਮਹੀਨੇ ਦਾ ਖਰਚਾ ਦੇ ਦਿੱਤਾ ਬਿਲਕੁਲ ਬਿਲਕੁਲ ਸੋ ਇਸ ਤਰ੍ਹਾਂ ਜਿਹੜਾ ਬੰਦਾ ਦੇਣਾ ਚਾਹੁੰਦਾ ਦਿਓ ਔਰ ਮੈਂ ਤਾਂ ਸਾਫ਼ ਕਹਿੰਦਾ ਕਿ ਕਿਸੇ ਨੂੰ ਨਾ ਦਿਓ ਕਿਸੇ ਨੂੰ ਅਪਰੋਚ ਨਾ ਕਰੋ ਅਗਰ ਕਿਸੇ ਨੇ ਕਰਨਾ ਤਾਂ ਮੈਨੂੰ ਡਾਇਰੈਕਟ ਜਿਹੜਾ ਮੇਰਾ ਫੋਨ ਨੰਬਰ ਤੁਹਾਨੂੰ ਮਿਲ ਜਾਏਗਾ ਮੇਰਾ ਈਮੇਲ ਐਡਰੈਸ ਮਿਲ ਜਾਏਗਾ ਲੇਕਿਨ ਡਾਇਰੈਕਟ ਅਪਰੋਚ ਕਰੋ ਕਿਸੇ ਨੂੰ ਨਾ ਦਿਓ ਪੈਸਾ ਕਿ ਤੁਸੀਂ ਪੈਸਾ ਉਬਰਾਜ ਸਾਹਿਬ ਨੂੰ ਦੇ ਦਿਓ ਜਾਂ ਕੋਈ ਲੈ ਲਵੇ ਵੀ ਅਸੀਂ ਉਹਨੂੰ ਦੇ ਦਿਆਂਗੇ ਤਾਂ ਮੈਂ ਹਰ ਵਾਰੀ ਕਹਿੰਦਾ ਕਿ ਸਾਡੀ ਕੋਈ ਰਸੀਦ ਬੁੱਕ ਨਹੀਂ ਹੈ ਕੋਈ ਬੰਦਾ ਨਾ ਪੈਸਾ ਦੇਵੇ ਸਰਬਤ ਦੇ ਭਲੇ ਨੂੰ ਨਾ ਹੀ ਅਸੀਂ ਲੈਂਦੇ ਹਾਂ ਜੀ ਲੇਕਿਨ ਇਸ ਤਰੀਕੇ ਨਾਲ ਮੈਨੂੰ ਡਾਇਰੈਕਟ ਕਾਲ ਕਰੋ ਅਤੇ ਅਸੀਂ ਜੋ ਵੀ ਹੈਲਪ ਸਹੀ ਜਗ੍ਹਾ ਸਹੀ ਥਾਂ ਤੁਸੀਂ ਲਵਾਉਣ ਦੀ ਉਹਨਾਂ ਦੀ ਪੂਰੀ ਹੈਲਪ ਕਰੋਗੇ ਐਜੈਂ ਡਾਕਟਰ ਸਾਹਿਬ ਨੇ ਕਿਹਾ ਡਾਕਟਰ ਓਬਰਾਏ ਨੇ ਵੀ ਇਹਨਾਂ ਨੂੰ ਡਾਇਰੈਕਟਲੀ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਦਾ ਤੁਹਾਡੀ ਸਹੂਲਤ ਵਾਸਤੇ ਜਿਹੜੇ ਜਿਹੜੇ ਵੀ ਇਹਨਾਂ ਤੋਂ ਮਦਦ ਲੈਣਾ ਚਾਹੁੰਦੇ ਨੇ ਜਾਂ ਦੇਣਾ ਚਾਹੁੰਦੇ ਨੇ ਜਾਂ ਸਹਾਇਤਾ ਲੈਣਾ ਚਾਹੁੰਦੇ ਕਿਸੇ ਤਰ੍ਹਾਂ ਦੀ ਮਦਦ ਦੇਣ ਲਈ ਵੀ ਇਹਨਾਂ ਨੂੰ ਡਾਇਰੈਕਟਲੀ ਇਹਨਾਂ ਦਾ ਈਮੇਲ ਆਈਡੀ sp.obrai@gmail.com ਉਹ ਸਕਰੀਨ 'ਤੇ ਡਿਸਪਲੇ ਹੋ ਰਿਹਾ ਅਤੇ ਨਾਲ ਹੀ ਇਹਨਾਂ ਦਾ ਟੈਲੀਫੋਨ ਨੰਬਰ ਵੀ ਸਕਰੀਨ 'ਤੇ ਡਿਸਪਲੇ ਹੋ ਰਿਹਾ ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਡਾਕਟਰ ਸਾਹਿਬ ਹੁਣੀ ਆਪਾਂ ਗੱਲਾਂ ਕੀਤੀਆਂ ਵੀ ਸਰਬੱਤ ਦੇ ਭਲੇ ਚੈਰੀਟੇਬਲ ਟਰੱਸਟ ਵੱਲੋਂ ਤੁਸੀਂ ਕਈ ਕੰਮ ਕਰ ਰਹੇ ਹੋ ਜਿਸ 'ਚ ਸਭ ਤੋਂ ਪਹਿਲਾ ਕੰਮ ਮੈਂ ਤਰਤੀਬਵਾਰ ਸ਼ੁਰੂ ਕਰਾਂਗਾ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿਸੇ ਬੰਦੇ ਨੂੰ ਤੁਸੀਂ ਮਜ਼ਬੂਤ ਕਰਦੇ ਹੋ ਉਹਨੂੰ ਟ੍ਰੇਨਡ ਕਰਦੇ ਹੋ ਉਹਨੂੰ ਤਿਆਰ ਕਰਦੇ ਹੋ ਉਹਨੂੰ ਐਜੂਕੇਟ ਕਰਦੇ ਹੋ ਵੀ ਉਹ ਆਪਣੀ ਕਮਾਈ ਆਪ ਕਰ ਸਕੇ ਪੈਰਾਂ 'ਤੇ ਆਪ ਖੜ ਹੋ ਸਕੇ ਗੁਰੂ ਸਾਹਿਬ ਵੀ ਇਹੀ ਕਹਿੰਦੇ ਹਨ ਵਿੱਦਿਆ ਵਿਚਾਰੀ ਤਾਂ ਪਰੋਪਕਾਰੀ ਅਤੇ ਜੋ ਵਿੱਦਿਆ ਦੇ ਕੰਮ ਹਨ ਐਜੂਕੇਸ਼ਨ ਦਾ ਕੰਮ ਹੈ ਤੁਸੀਂ ਇਹ ਬੜਾ ਵੱਡਾ ਚੱਕਿਆ ਇਹਦੇ ਅੰਡਰ ਤੁਸੀਂ ਕਿਹੜੀਆਂ ਕਿਹੜੀਆਂ ਸਕੀਮਾਂ ਅਤੇ ਕਿਹਨਾਂ ਕਿਹਨਾਂ ਨੂੰ ਕਿਸ ਕਿਸ ਤਰ੍ਹਾਂ ਨਾਲ ਮਦਦ ਕਰ ਰਹੇ ਹੋ ਐਜੂਕੇਸ਼ਨ 'ਚ ਅਸੀਂ ਸਾਡੇ ਟਰੱਸਟ ਜਿਹੜਾ ਜੀ ਇਹ ਸਪੈਸ਼ਲ ਤੌਰ 'ਤੇ ਕੰਮ ਕਰ ਰਿਹਾ ਜੀ ਸਭ ਤੋਂ ਪਹਿਲਾਂ 2004 ਦੇ ਵਿੱਚ ਮੈਂ 19 ਬੱਚੇ ਅਡੋਪਟ ਕੀਤੇ ਸੀ ਇੰਜੀਨੀਅਰਿੰਗ ਦੇ ਤਲਵੰਡੀ ਸਾਹਿਬੋਂ ਜੀ ਉਹ 6 ਸਾਲ ਦਾ ਸੀ ਉਹਨਾਂ ਦਾ ਪਲੱਸ 1 ਪਲੱਸ 2 ਕਰਕੇ ਉਸ ਤੋਂ ਬਾਅਦ 4 ਸਾਲ ਦੀ ਇੰਜੀਨੀਅਰਿੰਗ ਸੀਗੀ ਉਹ ਕਰਕੇ ਬਾਹਰ ਵੀ ਆ ਗਏ ਨੇ ਜੀ ਹੁਣ ਤੱਕ
ਬਿਲਕੁਲ ਤਾਂ ਅਸੀਂ 90% ਉੱਤੇ ਬੱਚੇ ਜਿਹੜੇ ਅਸੀਂ ਲੈਂਦੇ ਹਾਂ ਕਿ ਜਿਹਨਾਂ ਦੇ ਪੇਰੈਂਟਸ ਪੜ੍ਹਾ ਨਹੀਂ ਸਕਦੇ ਲੇਕਿਨ ਬੱਚੇ ਇੰਨੇ ਮਾਰਕਸ ਲੈ ਕੇ ਉਹ ਪੜ੍ਹਨਾ ਚਾਹੁੰਦੇ ਆ ਸੋ ਉਹ ਫਿਰ ਅਸੀਂ ਦੇਖ ਲੈਂਦਾ ਸਾਡਾ ਟਰੱਸਟ ਸਾਡੀ ਕਮੇਟੀਆਂ ਬਣੀਆਂ ਹੋਈਆਂ ਨੇ ਅਸੀਂ ਦੇਖਦੇ ਹਾਂ ਕਿ ਕਿਸ ਬੱਚੇ ਨੂੰ ਕਿੰਨੇ ਪਰਸੈਂਟ ਫੀਸ ਦੇਣੀ ਮਾਫ਼ ਕਰਨੀ ਹੈ ਬਿਲਕੁਲ ਔਰ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਜਿਸ ਤਰ੍ਹਾਂ ਤੁਹਾਡੇ ਵੀ ਅਸੀਂ ਇੰਸਟੀਚਿਊਟ 'ਚ ਬੰਦੇ ਭੇਜਦੇ ਹਾਂ ਤੁਸੀਂ 50% ਫੀਸ ਸਾਨੂੰ ਪਹਿਲਾਂ ਮਾਫ਼ ਕਰ ਦਿੰਦੇ ਹੋ ਹਾਂਜੀ ਹਾਂ ਸੋ ਇਸੇ ਤਰ੍ਹਾਂ ਜਿਹੜੇ ਬਾਕੀ ਵੀ ਇੰਸਟੀਚਿਊਟਸ ਹੈਗੇ ਸਾਨੂੰ 50% ਫੀਸ ਵੈਸੇ ਮਾਫ਼ ਕਰ ਦਿੰਦੇ ਨੇ ਬਿਲਕੁਲ ਜਿਹੜੀ ਬਾਕੀ 50 ਹੈ ਉਹ 'ਚੋਂ ਅਸੀਂ 5-10% ਉਸ ਬੱਚੇ ਕੋਲੋਂ ਲੈਂਦੇ ਹਾਂ ਬਾਕੀ ਅਸੀਂ ਸਰਬਦਾ ਭਲਾ ਚੈਰੀਟੇਬਲ ਟਰੱਸਟ ਪਾ ਦਿੰਦਾ ਸੋ ਤਾਂ ਜੋ ਉਹ ਬੱਚੇ ਜਿਹੜਾ ਪੜ੍ਹਨਾ ਚਾਹੁੰਦੇ ਨੇ ਉਹ ਐਜੂਕੇਸ਼ਨ ਪੜ੍ਹ ਸਕਣ ਦੂਸਰੇ ਜਿਹੜੇ ਸਾਡੇ ਆ ਜਾਂਦੀਆਂ ਲੜਕੀਆਂ ਲਈ ਸਪੈਸ਼ਲ ਪਿੰਡਾਂ ਦੇ ਵਿੱਚ ਕਿ 10 ਪਾਸ ਕਰਕੇ ਲੜਕੀਆਂ ਬੈਠੀਆਂ ਹੋਈਆਂ ਨੇ ਉਹਨਾਂ ਕੋਲ ਅੱਗੇ ਕੋਈ ਕੰਮ ਨਹੀਂ ਹੈ ਕੁਛ ਨਹੀਂ ਕਰ ਰਹੀਆਂ ਉਹਨਾਂ ਵਾਸਤੇ ਅਸੀਂ ਹੁਣ ਤੱਕ ਤਕਰੀਬਨ 80 ਦੇ ਕਰੀਬ ਅਸੀਂ ਪੰਜਾਬ ਦੇ ਵਿੱਚ ਸਿਲਾਈ ਸੈਂਟਰ ਖੋਲ੍ਹ ਚੁੱਕੇ ਹਾਂ ਜਿੱਥੇ ਕਿ ਹਰ ਸੈਂਟਰ ਵਿੱਚ ਸਾਡੀਆਂ 10 ਮਸ਼ੀਨਾਂ ਨੇ ਇੱਕ ਟੀਚਰ ਰੱਖਿਆ ਹੋਇਆ ਉਹਦੇ ਉੱਤੇ ਅਤੇ ਉਹ ਉਹਨਾਂ ਨੂੰ ਸਿਖਲਾਈ ਦਿੰਦੀ ਹੈ 6-6 ਮਹੀਨੇ ਦੇ ਕੋਰਸ ਕਰਾ ਕੇ ਉਹਨਾਂ ਨੂੰ ਅਸੀਂ ਫਿਰ ਸਰਟੀਫਿਕੇਟ ਦਿੰਦੇ ਹਾਂ ਔਰ ਸਰਟੀਫਿਕੇਟ ਤੋਂ ਬਾਅਦ ਫਿਰ ਅਸੀਂ ਜਿਹਨਾਂ ਦੀ ਅਟੈਂਡੈਂਸ 98% ਹੁੰਦੀ ਹੈ ਉਹਨਾਂ ਨੂੰ ਅਸੀਂ ਇੱਕ ਇੱਕ ਮਸ਼ੀਨ ਵੀ ਨਾਲ ਫ੍ਰੀ ਦਿੰਦੇ ਹਾਂ ਵਾਜੀ ਹੁਣ ਅੱਜ ਵੀ ਸਮਾਣੇ ਸੀਗਾ ਜਿਹੜੇ ਬੱਚੇ ਪਿੱਛੇ ਸਾਡੀਆਂ ਬੱਚੀਆਂ ਨੇ ਕੀਤੀ ਹੈ 6-6 ਮਹੀਨੇ ਪਹਿਲਾਂ ਉਹਨਾਂ ਨੇ ਅੱਜ ਸਰਟੀਫਿਕੇਟ ਦਿੱਤੇ ਗਏ ਉਹਨਾਂ ਨੂੰ ਮਸ਼ੀਨਾਂ ਵੀ ਦਿੱਤੀਆਂ ਗਈਆਂ ਸੋ ਇਸ ਤਰ੍ਹਾਂ ਅਸੀਂ ਉਹਨਾਂ ਨੂੰ ਪੈਰਾਂ 'ਤੇ ਖੜਾ ਕਰ ਰਹੇ ਹਾਂ ਕੰਪਿਊਟਰ ਦੇ ਅਸੀਂ ਬਕਾਇਦਾ ਕੋਰਸਿਸ ਕਰਾ ਰਹੇ ਹਾਂ 6-6 ਮਹੀਨੇ ਦੇ ਸਿਲੇਬਸ ਹੈਗੇ ਨੇ ਉਸ ਤੋਂ ਬਾਅਦ ਇਗਜ਼ਾਮ ਹੁੰਦੇ ਉਹਨਾਂ ਦੇ ਤਾਂ ਉਹਨਾਂ ਨੂੰ ਫਿਰ ਜਿਹੜਾ ਡਿਪਲੋਮਾ ਦਿੱਤਾ ਜਾਂਦਾ ਤਾਂ ਜੋ ਆਪਣੇ ਪੈਰਾਂ 'ਤੇ ਉਹ ਖੜੇ ਹੋ ਸਕਣ ਜੀ ਇਸੇ ਤਰ੍ਹਾਂ ਅਸੀਂ ਜਿਹੜੇ ਹੁਣ ਸੈਂਟਰ ਸ਼ੁਰੂ ਕਰਨ ਜਾ ਰਹੇ ਹਾਂ ਜਿਸ ਤਰ੍ਹਾਂ ਨਸ਼ਿਆਂ ਨੇ ਪੰਜਾਬ ਨੂੰ ਖਾ ਲਿਆ ਪੂਰਾ ਹਾਂਜੀ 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 ਉਹਦੀ ਵੀ ਰੀਜ਼ਨ ਤਾਂ ਇਹ ਹੀ ਨੇ ਨਾ ਨਸ਼ਾ ਛਡਾਓ ਕੇਂਦਰ ਖੋਲ੍ਹਣਾ ਕੋਈ ਹੱਲ ਨਹੀਂ ਹੈ ਬਿਲਕੁਲ ਜੀ ਅਸੀਂ ਚਲਾ ਵੀ ਰਹੇ ਹਾਂ ਸੈਫਦੀਪੁਰ 'ਚ ਇੱਕ ਹਾਂਜੀ ਲੇਕਿਨ ਉਹ 'ਚ ਕੀ ਹੈ ਬੱਚੇ ਆਉਂਦੇ ਨੇ 2.5 ਮਹੀਨੇ ਬਾਅਦ ਬੱਚੇ ਬਿਲਕੁਲ ਠੀਕ ਹੋ ਜਾਂਦੇ ਆ ਲੇਕਿਨ ਜਦੋਂ ਬੱਚਾ ਘਰ ਜਾਂਦਾ ਦੁਬਾਰਾ ਫਿਰ ਉਸੇ ਮਾਹੌਲ ਦੇ ਵਿੱਚ ਜਾਂਦਾ ਬਿਲਕੁਲ ਬਿਲਕੁਲ ਔਰ 2.5 ਮਹੀਨੇ 3 ਮਹੀਨੇ ਬਾਅਦ ਬੱਚਾ ਉਹੀ ਬੱਚਾ ਸੇਮ ਫਿਰ ਸਾਡੇ ਉਹ 'ਚ ਵਾਪਸ ਆ ਜਾਂਦਾ ਇਸ ਲਈ ਕੋਈ ਹੱਲ ਨਹੀਂ ਹੈ ਇਹ ਹੱਲ ਸਿਰਫ ਇਹ ਹੈ ਕਿ ਅਸੀਂ ਉਹਨਾਂ ਨੂੰ ਐਜੂਕੇਟਡ ਕਰੀਏ ਬਿਲਕੁਲ ਸਕਿੱਲਡ ਦੀ ਉਹਨਾਂ ਨੂੰ ਟ੍ਰੇਨਿੰਗ ਦੇਈਏ ਹੁਣ ਜਿਹੜੇ ਅਸੀਂ ਟ੍ਰੇਨਿੰਗ ਸੈਂਟਰ ਖੋਲ੍ਹਣ ਜਾ ਰਹੇ ਹਾਂ ਜੀ ਉਹਨਾਂ ਸਾਡਾ ਇਹੀ ਹੈ ਉਹ 'ਚ ਅਸੀਂ ਸਟੀਲ ਫਿਕਚਰ ਹੋ ਗਏ ਕਾਰਪੈਂਟਰ ਹੋ ਗਏ ਮੈਸਨ ਹੋ ਗਏ ਪਲੰਬਰ ਹੋ ਗਏ ਇਲੈਕਟ੍ਰੀਸ਼ਨ ਹੋ ਗਏ ਸੋ ਇਹ ਜਿਹੜੀਆਂ 6-7 ਜਿਹੜੀਆਂ ਸਕਿੱਲ ਦੀਆਂ ਹੈਗੀਆਂ ਅਸੀਂ ਇਹਨਾਂ ਨੂੰ 6-6 ਮਹੀਨੇ ਦੇ ਕੋਰਸ ਦੇਣਾ ਚਾਹੁੰਦੇ ਹਾਂ ਜੀ ਤਾਂ ਜੋ ਅਸੀਂ ਉਹਨਾਂ ਨੂੰ ਪੈਰਾਂ 'ਤੇ ਖੜਿਆ ਕਰੀਏ ਔਰ ਮੇਰਾ ਇਹ ਸੋਚਣਾ ਕਿ ਅਗਰ ਬੱਚੇ ਕੋਲ ਹੁਨਰ ਹੋਏਗਾ ਜਾਂ ਤਾਂ ਉਹ ਜੋਬ ਕਰ ਲਏਗਾ ਬਾਹਰ ਵੀ ਜਾਣਾ ਤਾਂ ਲੇਬਰ 'ਚ ਨਹੀਂ ਜਾਏਗਾ ਕਿਸੇ ਟ੍ਰੇਡ 'ਚ ਜਾਏਗਾ ਬਿਲਕੁਲ ਇੱਥੇ ਵੀ ਅਗਰ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਆਪਣਾ ਕੰਮ ਖੋਲ੍ਹ ਲਏਗਾ ਅਤੇ ਉਹ ਆਪਣੇ ਪੈਰਾਂ 'ਤੇ ਆਪ ਖੜਾ ਹੋ ਜਾਏਗਾ ਬੱਚਾ ਕਮਾਂਡ ਲਾਇਕ ਹੋ ਜਾਏ ਤਾਂ ਮੇਰਾ ਸੋਚਣਾ ਕਿ ਉਹ ਬੰਦਾ ਨਸ਼ੇ ਵਾਲੇ ਪਾਸੇ ਕਦੀ ਜਾਏਗਾ ਹੀ ਨਹੀਂ ਬਿਲਕੁਲ ਇਸ ਤਰ੍ਹਾਂ ਸਾਡੇ ਲਈ ਉਪਰਾਲੇ ਨੇ ਨਾ ਜੀ ਅਸੀਂ ਇਹ ਸਾਰੇ ਸਕੀਮਾਂ ਅਸੀਂ ਕਰਕੇ ਸੋ ਉਹਨਾਂ ਨੂੰ ਕਰ ਰਹੇ ਹਾਂ ਸਲੰਮ ਏਰੀਆ ਦੇ ਬੱਚੇ 'ਚ ਆ ਜਾਈਏ ਆਪਾਂ ਉਹ ਵੀ ਸਾਡੇ ਐਜੂਕੇਸ਼ਨ 'ਚ ਆ ਜਾਂਦਾ ਅਸੀਂ ਹੁਣ ਤੱਕ ਤਕਰੀਬਨ 7,000 ਬੱਚਾ ਜਿਹੜਾ ਸਲੰਮ ਏਰੀਆ ਦਾ ਝੋਗੜੀਆਂ ਝੁੰਬੜੀਆਂ ਵਾਲੇ ਬੰਦੇ ਇਹ ਸਾਰੇ ਅਸੀਂ ਅਡੋਪਟ ਕੀਤੇ ਹੋਏ ਨੇ ਬੱਚੇ ਜੀ ਜੀ ਸੋ ਇਹਨਾਂ ਨੂੰ ਅਸੀਂ ਅੱਛੀ ਪਹਿਲਾਂ ਯੂਨੀਫਾਰਮ ਦੇ ਦਈ ਆ ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇ ਕੇ ਅਸੀਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ ਉਹਨਾਂ ਦੇ ਏਰੀਆ ਵਿੱਚ ਹੀ ਅੱਛਾ ਜੀ ਜਿਸ ਤਰ੍ਹਾਂ ਹੁਣ ਪਿੱਛੇ ਅਸੀਂ ਕਰਨਾਲ 'ਚ 3-4 ਜਗ੍ਹਾ ਖੋਲ੍ਹੇ ਹੋਏ ਨੇ ਅੰਮ੍ਰਿਤਸਰ ਨੇ ਜਲੰਧਰ ਹੈ ਪਟਿਆਲੇ 'ਚ ਹੈ ਕਰਨਾਲ ਹੈਗੇ ਦਿੱਲੀ ਹੈ ਸੋ ਇਸ ਤਰ੍ਹਾਂ ਹਰ ਪਾਸੇ ਰੋਪੜ 'ਚ ਅਸੀਂ ਹੁਣ ਦੇਖਿਆ ਰੋਪੜ 'ਚ ਕੀ ਇੱਕ ਅਸੀਂ ਗਏ ਹਾਂ ਅੰਦਰ ਉੱਥੇ ਜਾ ਕੇ ਲੱਗਦਾ ਪਤਾ ਕਿ 60-70 ਬੱਚੇ ਇਹੋ ਜਿਹੇ ਨੇ ਜਿਹੜੇ ਪੜ੍ਹਨ ਲਾਇਕ ਨੇ ਲੇਕਿਨ ਉਹ ਸਾਰੇ ਭੀਖ ਮੰਗ ਰਹੇ ਨੇ ਓਹੋ ਜਾਂ ਉਹ ਪਲਾਸਟਿਕ ਚੁੱਕ ਰਹੇ ਨੇ ਕੁਝ ਇਸ ਤਰ੍ਹਾਂ ਕਰ ਰਹੇ ਨੇ ਸੋ ਉਹਨਾਂ ਬੱਚਿਆਂ ਨੂੰ ਉਹਨੇ ਪੇਰੈਂਟਸ ਨੂੰ ਸਮਝਾਉਂਦੇ ਹਾਂ ਸਾਡੀ ਜਾ ਕੇ ਟੀਮਾਂ ਜਾ ਕੇ ਕਿ ਨਹੀਂ ਵੀ ਆਹ ਉਮਰ ਹੈ ਬੱਚਿਆਂ ਦੀ ਪੜ੍ਹਨ ਦੀ ਵੀ ਤੁਸੀਂ ਇਹਨਾਂ ਨੂੰ ਪਾਸੇ ਲਾਓ ਔਰ ਅਸੀਂ ਹੁਣ ਤੱਕ 6800-6900 7,000 ਤਕਰੀਬਨ ਬੱਚਾ ਸਾਡਾ ਆ ਚੁੱਕਾ ਹੈ ਲੇਕਿਨ ਬੜੇ ਅੱਛੇ ਰਿਜ਼ਲਟ ਆ ਰਹੇ ਉਹਨਾਂ ਬੱਚਿਆਂ ਵਿੱਚੋਂ ਅੱਛੇ ਐਥਲੀਟ ਬਣ ਰਹੇ ਨੇ ਗਿੱਧਾ ਭੰਗੜਾ ਬੰਦੇ ਪਾ ਰਹੇ ਨੇ ਸਪੋਰਟਸ ਜਾ ਰਹੇ ਨੇ ਬੱਚੇ ਉਹ ਜਿਹੜੇ ਬੱਚੇ ਅੱਛੇ ਸਮਝਦੇ ਆ ਅਸੀਂ ਉਹਨਾਂ ਨੂੰ ਲੈ ਕੇ ਉਹ ਅੱਛੇ ਅੱਛੇ ਸਕੂਲਾਂ 'ਚ ਅਸੀਂ ਐਡਮਿਸ਼ਨ ਦਵਾ ਰਹੇ ਹਾਂ ਉੱਥੇ ਲੇਕਿਨ ਜਿਹੜੀ ਪਹਿਲਾਂ ਕਲਾਸਿਸ ਲੱਗਦੀਆਂ ਉਹ ਉਹਨਾਂ ਦੀ ਝੌਂਪੜੀ ਵਿੱਚ ਹੀ ਲੱਗਦੀਆਂ ਅੱਛਾ ਉੱਥੇ ਟੈਂਟ ਲਾ ਕੇ ਔਰ ਬੱਚੇ ਬੜੇ ਪਟਿਆਲੇ 'ਚ ਦੇਖਿਆ ਜਾਏ ਤਾਂ ਸਾਨੂੰ ਪੰਜਾਬੀ ਯੂਨੀਵਰਸਿਟੀ 'ਚੋਂ ਜਿਹੜੇ ਥਾਪਰ ਕਾਲਜ 'ਚ ਜਿਹੜੇ ਸਟੂਡੈਂਟ ਹੈਗੇ ਉਹ ਸ਼ਾਮ ਨੂੰ 2-2 ਘੰਟੇ ਲਗਾਉਂਦੇ ਨੇ ਸੇਵਾ ਵਿੱਚ ਵਾਹ ਔਰ ਹਰ ਪਾਸੇ ਮਿਲ ਜਾਂਦੇ ਨੇ ਬੱਚੇ ਇਸ ਤਰ੍ਹਾਂ ਜਿਹੜੇ ਕਿ ਦਿਲੋਂ ਸੇਵਾ ਕਰਨੀ ਚਾਹੁੰਦੇ ਆ ਲੇਕਿਨ ਚਾਂਸ ਨਹੀਂ ਮਿਲਦਾ ਸੋ ਇਸ ਤਰੀਕੇ ਨਾਲ ਸਾਡੇ ਇਹ ਵੀ ਸਾਡੇ ਉਪਰਾਲੇ ਜਾਰੀ ਹੈ ਇਹ ਵੀ ਬੜੀ ਵੱਡੀ ਗੱਲ ਹੈ ਵੀ ਜਿਹੜਾ ਵਲੰਟੀਅਰ ਕਰਨਾ ਚਾਹੁੰਦਾ ਭਾਵੇਂ ਬੱਚੇ ਪੜਾਉਣਾ ਚਾਹੁੰਦਾ ਭਾਵੇਂ ਕਿਸੇ ਤਰ੍ਹਾਂ ਦੀ ਇਹ ਜ਼ਰੂਰੀ ਨਹੀਂ ਪੈਸੇ ਪੱਖੋਂ ਮਦਦ ਹੋਵੇ ਆਪਣਾ ਟਾਈਮ ਦੇਣਾ ਵਲੰਟੀਅਰ ਕਰਨਾ ਨਾਲ ਇਹ ਬੜੀ ਵੱਡੀ ਗੱਲ ਹੈ ਨੌਜਵਾਨਾਂ ਲਈ ਸਗੋਂ ਇਹ ਸੇਧ ਹੈ ਵੀ ਆਪਣੇ ਸਮੇਂ ਚੋਂ ਕੱਢ ਕੇ ਇਹ ਸੋਸ਼ਲ ਸਰਵਿਸ ਕਰਨ ਗਰੀਬ ਬੱਚਿਆਂ ਨੂੰ ਪੜ੍ਹਾਉਣ ਤੇ ਨਾਲ ਮੋਢੇ ਨਾਲ ਮੋਢਾ ਜੁੜਦਾ ਤੁਹਾਡਾ ਕੁਛ ਪੱਲਿਓ ਨਹੀਂ ਲੱਗ ਰਿਹਾ ਸਗੋਂ ਤੁਸੀਂ ਹੈਲਪ ਕਰ ਰਹੇ ਹੋ ਤੁਹਾਡੇ ਪਿੱਛੇ ਇੱਕ ਐਸੀ ਆਰਗੇਨਾਈਜੇਸ਼ਨ ਖੜੀ ਹੈ ਜਿਹੜੀ ਤੁਹਾਨੂੰ ਵੀ ਅੱਗੇ ਮਦਦ ਕਰ ਰਹੀ ਹੈ ਹਰ ਤਰ੍ਹਾਂ ਦੇ ਰਿਸੋਰਸਿਸ ਦੇ ਰਹੀ ਹੈ ਵੀ ਤੁਸੀਂ ਅੱਗੇ ਜਾ ਕੇ ਹੋਰ ਲੋਕਾਂ ਦੀ ਮਦਦ ਕਰ ਸਕੋ ਬਹੁਤ ਵੱਡਾ ਜਿਹੜਾ ਸਲੰਮ ਏਰੀਆ 'ਚ ਕੰਮ ਕਰਨਾ ਜਾਂ ਸਕਿੱਲ ਵਰਕਰ ਡਿਵੈਲਪ ਕਰਨਾ ਕਿਉਂਕਿ ਜਦੋਂ ਸਕਿੱਲ ਵਰਕਰ ਡਿਵੈਲਪ ਹੋਣਗੇ ਆਟੋਮੈਟਿਕਲੀ ਇੰਪਲੋਇਮੈਂਟ ਵੀ ਜਨਰੇਟ ਹੁੰਦੀ ਹੈ ਉਹਨਾਂ ਦੇ
ਨਵਜੀਵਨੀ ਜਿਹੜਾ ਸੋਲਰ ਜਿਹੜਾ ਸਕੂਲ ਬਣਿਆ ਉਹ ਤਕਰੀਬਨ ਟੋਟਲ ਪ੍ਰੋਜੈਕਟ ਜਿਹੜਾ 12 ਕਰੋੜ ਦਾ ਪ੍ਰੋਜੈਕਟ ਹੈ ਜੀ, ਅਤੇ ਉਹ ਕੰਪਲੀਟ ਨਹੀਂ ਹੋਇਆ ਲੇਕਿਨ ਕੰਪਲੀਸ਼ਨ 'ਤੇ ਹੈ, ਉਸ 'ਤੇ ਕਾਫੀ ਪੈਸਾ ਲੱਗਿਆ। ਔਰ ਇਹ ਜਿਹੜਾ ਸਕੂਲ ਬਣਿਆ ਜਿਹੜਾ ਹੋਸਟਲ ਹੈ ਇਹ ਇੰਡੀਆ ਵਿੱਚ ਨੰਬਰ 1 ਹੋਸਟਲ ਹੈ, ਕਿਉਂਕਿ ਮੇਰਾ ਪਹਿਲਾ ਹੋਸਟਲ ਹੈ ਇਹਨਾਂ ਬੱਚਿਆਂ ਦਾ ਜਿਹੜਾ ਕਿ ਸੈਂਟਰਲੀ ਏਅਰ ਕੰਡੀਸ਼ਨ ਬਣਾਇਆ ਗਿਆ। ਵਾਹ ਜੀ ਵਾਹ। ਸੋ ਇਸ ਤਰ੍ਹਾਂ ਦੇ ਸਾਡੇ ਸਕੂਲਸ ਅਸੀਂ ਚਲਾ ਰਹੇ ਹਾਂ, ਵਰਲਡ ਕਲਾਸ ਲੈਵਲ ਦੇ ਤੁਸੀਂ ਸਕੂਲ ਜਿਹੜੇ ਬਣਾ ਰਹੇ ਹੋ। ਲੇਕਿਨ ਹੁਣ ਜਿਹੜੀ ਜ਼ਰੂਰਤ ਇਸ ਲਈ ਹੈ ਕਿ ਟੀਚਰਾਂ ਦੀ ਬਹੁਤ ਕਮੀ ਹੈ, ਸੋ ਟੀਚਰ ਜਿਹੜੇ ਸਾਡੇ ਟ੍ਰੇਨ ਕਰਨਾ, ਇਹ ਇਸ ਲਈ ਸਾਡੇ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ ਹੋਈ। ਬਿਲਕੁਲ, ਸੋ ਟੀਚਰਾਂ ਦੀ ਕਮੀ ਹੈ, ਟੀਚਰਾਂ ਸਕਿਲਡ ਟੀਚਰ ਹੀ ਚਾਹੀਦਾ ਹੈ, ਸਕਿਲਡ ਚਾਹੀਦੇ ਟੀਚਰਾਂ ਦੀ ਬਹੁਤ ਕਮੀ ਹੈ। ਜਿੱਥੇ ਕਿ ਇੱਕ ਬੱਚੇ ਦੇ ਇੱਕ ਟੀਚਰ ਹੋਣਾ ਚਾਹੀਦਾ ਹੈ, ਐਮ ਆਰ ਬੱਚੇ ਦੀ ਗੱਲ ਕਰ ਰਹੇ ਹਾਂ, ਉੱਥੇ ਸਾਡੇ ਕੀ ਹੈ ਕਿ ਸਾਡੇ 15-15, 20-20 ਬੱਚੇ ਜਿਹੜੇ ਕਲਾਸ 'ਤੇ ਨੇ ਉਹਨਾਂ ਉੱਤੇ ਇੱਕ ਟੀਚਰ ਹੈ। ਬਿਲਕੁਲ, ਸੋ ਉਹ ਕੋਈ ਫਾਇਦਾ ਨਹੀਂ ਉਹਨਾਂ ਦਾ, ਨਾ ਉਹ ਬੱਚੇ ਨੂੰ ਪੜ੍ਹਾ ਸਕਣ, ਨਾ ਬੱਚੇ ਪੜ੍ਹ ਸਕਦਾ, ਟੀਚਰ ਖੁਦ ਪਾਗਲ ਹੋ ਜਾਂਦਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਇੰਪਲੋਇਮੈਂਟ ਨਹੀਂ ਹੈਗੀ, ਦੂਜੇ ਪਾਸੇ ਇੱਥੇ ਸਕਿਲਡ ਟੀਚਰ ਨਹੀਂ ਹੈਗੇ ਬੱਚਿਆਂ ਨੂੰ ਸੰਭਾਲਣ ਲਈ, ਕਰਨ ਲਈ, ਉਹਨਾਂ ਦੇ ਟੇਕ ਕੇਅਰ ਕਰਨ ਲਈ, ਜਦਕਿ ਓਪਰਚੁਨਿਟੀਜ਼ ਬਹੁਤ ਖੁੱਲੀਆਂ ਨੇ। ਅਤੇ ਸੋ ਇਸ ਤਰ੍ਹਾਂ ਸਾਡੀ ਹੁਣ ਇਹ ਕੋਸ਼ਿਸ਼ ਹੈਗੀ ਹੈ ਕਿ ਅਸੀਂ ਇੱਕ ਯੂਨੀਵਰਸਿਟੀ ਟਾਈਪ ਕੋਈ ਇਹੋ ਜਿਹਾ ਇੰਸਟੀਟਿਊਸ਼ਨ ਤਿਆਰ ਕਰ ਦਈਏ ਇੱਥੇ, ਜਿਹਨੂੰ ਸਾਰੇ ਮਿਲਾ ਕੇ 5-7 ਸਾਡੇ ਜੋ ਪ੍ਰੋਜੈਕਟਸ ਆ ਰਹੇ ਉਹਦੇ 'ਚ ਆ ਜਾਣ। ਸੋ ਇੱਕ ਕਿਸਮ ਦੀ ਯੂਨੀਵਰਸਿਟੀ ਕੰਮ ਕਰਾਂਗੇ ਜਿੱਥੇ ਸਾਡਾ ਮੇਨ ਜਿਹੜਾ ਮਕਸਦ ਸਾਡਾ ਹੋਏਗਾ ਟੀਚਰ ਤਿਆਰ ਕਰਨੇ ਜੀ। ਅਤੇ ਇੱਥੇ ਜਿੱਦਾਂ ਸੋਲਰ ਸਕੂਲ 'ਚ ਪ੍ਰੈਜੀਡੈਂਟ ਹੈਗੇ ਨੇ ਡਾਕਟਰ NS ਸੋਢੀ ਨੇ ਜੀ, ਸੋ ਉਹ ਵੀ ਬਿਲਕੁਲ ਦਿਲੋਂ ਸੇਵਾ ਕਰ ਰਹੇ ਨੇ ਜੀ। ਸੋ ਉਹਨਾਂ ਦਾ ਵੀ ਬੜਾ ਯੂਨੀਵਰਸਿਟੀ ਲਈ ਉਹ ਵੀ ਬੜੇ ਇੰਟਰਸਟਡ ਨੇ, ਉਹ ਸੁਪਨਾ ਉਹਨਾਂ ਦਾ ਸੀਗਾ ਜੀ ਵੀ ਇਹ ਅਸੀਂ ਕਰਨਾ ਹੈ। ਤੋ ਉਹ ਅਸੀਂ ਟਰੱਸਟ ਸਾਡੇ ਨਾਲ ਜਨਰਲ ਸਕੱਤਰ ਵੀ ਹੈਗੇ ਨੇ ਉਹ ਜੀ, ਸੋ ਕਰ ਰਹੇ ਹਾਂ ਅਸੀਂ। ਗੌਰਮੈਂਟ ਸਾਡੀ ਹਰਿਆਣਾ ਗੌਰਮੈਂਟ ਨਾਲ ਗੱਲ ਚੱਲ ਰਹੀ ਹੈ, ਪੰਜਾਬ ਗੌਰਮੈਂਟ ਨਾਲ ਵੀ ਗੱਲ ਚੱਲ ਰਹੀ ਹੈ। ਸੋ ਜਿੱਥੇ ਸਾਨੂੰ ਅਪਰੂਵ ਹੋਏਗਾ, ਸਾਡੀ ਕੋਸ਼ਿਸ਼ ਹੋਏਗੀ ਅਸੀਂ ਪੰਜਾਬ ਜਾਂ ਹਰਿਆਣਾ ਕਿਤੇ ਵੀ ਇਹ ਜਿਹੜੀ ਯੂਨੀਵਰਸਿਟੀ ਕਾਇਮ ਕਰਾਂਗੇ, ਕਿਉਂਕਿ ਇਹ ਜਿਹੜੀ ਇਹਨਾਂ ਬੱਚਿਆਂ ਦੀ ਸਪੈਸ਼ਲ ਨੀਡ ਦੇ ਬੱਚਿਆਂ ਦੀ ਕੋਈ ਯੂਨੀਵਰਸਿਟੀ ਇੰਡੀਆ 'ਚ ਨਹੀਂ ਹੈ ਜੀ। ਸੋ ਇਹ ਸਾਡਾ ਜਿਹੜਾ ਪਹਿਲੀ ਯੂਨੀਵਰਸਿਟੀ ਹੋਏਗੀ ਸਪੈਸ਼ਲ ਨੀਡਸ ਦੇ ਬੱਚਿਆਂ ਦੀ। ਬਿਲਕੁਲ, ਇੰਡੀਆ ਦੇ ਵਿੱਚ ਜੇ ਪੰਜਾਬ ਜਾਂ ਹਰਿਆਣਾ ਕਿੱਧਰ ਵੀ ਯੂਨੀਵਰਸਿਟੀ ਬਣਦੀ ਹੈ, ਪਹਿਲੀ ਯੂਨੀਵਰਸਿਟੀ ਹੋਏਗੀ ਜਿੱਥੇ ਟੀਚਰ ਤਿਆਰ ਕਰ ਸਕਾਂ ਇਹ ਤੁਸੀਂ ਕੰਮ ਕਰੋਗੇ। ਦਰਸ਼ਕੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਪਰ ਇਹ ਕੁਝ ਪਰਸੈਂਟ ਗੱਲਾਂ ਅਸੀਂ ਸਮਝਾਂਗੇ ਵੀ 2-3% ਗੱਲਾਂ ਹੋਈਆਂ ਜੋ ਓਬਰਾਏ ਸਾਹਿਬ ਦੁਨੀਆ ਭਰ ਦੇ ਵਿੱਚ ਕੰਮ ਕਰ ਰਹੇ ਨੇ। ਇਹ ਜਿਹੜੀ ਖਾਸ ਮੁਲਾਕਾਤ ਹੈ ਸਾਡੀ, ਇੱਕ ਐਪੀਸੋਡ 'ਤੇ ਖਤਮ ਨਹੀਂ ਹੋਏਗੀ। ਅਸੀਂ ਤੁਹਾਨੂੰ ਦੱਸ ਦਈਏ ਵੀ ਇਹ ਖਾਸ ਮੁਲਾਕਾਤ ਸਾਡੇ ਤਕਰੀਬਨ ਅਗਲੇ 3-4 ਐਪੀਸੋਡਸ ਜੋ ਵੀ ਬਣਨਗੇ ਤੁਸੀਂ ਲਗਾਤਾਰ ਇਹ ਦੇਖੋਗੇ। ਪਰ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਵੀ ਇਹ ਕੰਟੀਨਿਊਏਸ਼ਨ ਦੇ ਵਿੱਚ ਤੁਸੀਂ ਅਗਲੇ ਐਪੀਸੋਡ ਦੇ ਵਿੱਚ ਇਹੀ ਸਾਰੀ ਗੱਲਬਾਤ ਤੁਸੀਂ ਸਾਡੇ ਨਾਲ ਦੇਖਦੇ ਰਹੋਗੇ। ਅਤੇ ਸੋ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀ ਵੀ ਦੇ ਨਾਲ, ਇਹ ਖਾਸ ਮੁਲਾਕਾਤ ਪ੍ਰੋਗਰਾਮ ਦੇ ਨਾਲ। ਅਤੇ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਇਹੀ ਗੱਲਬਾਤ ਫਿਰ ਤੁਹਾਡੇ ਕੋਲ ਅੱਗੇ, ਕਿਉਂਕਿ ਅਸੀਂ ਅਜੇ ਐਜੂਕੇਸ਼ਨ ਫੀਲਡ ਦੀ ਗੱਲ ਕੀਤੀ ਹੈ, ਫਾਈਨੈਂਸਿਸ ਦੀ ਗੱਲ ਕੀਤੀ ਹੈ, ਅਤੇ ਹੋਰ ਵੀ ਜਿਹੜੀਆਂ ਕੰਮ ਹੋ ਰਹੇ ਨੇ, ਅਸੀਂ ਜੋ ਵਿਡੋ ਪੈਨਸ਼ਨ ਦੇ ਕੰਮ ਨੇ, ਮੈਡੀਕਲ ਕੰਮ ਨੇ, ਜੇਲ੍ਹਾਂ 'ਚ ਹੋ ਰਹੇ ਕੰਮ ਨੇ, ਯੂਥ ਲਈ ਹੋ ਰਹੇ ਕੰਮ, ਉਹਨਾਂ ਬਾਰੇ ਵੀ ਅਸੀਂ ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਤੋਂ ਅਸੀਂ ਅਗਲੀ ਖਾਸ ਮੁਲਾਕਾਤ ਦੇ ਪ੍ਰੋਗਰਾਮ ਦੇ ਵਿੱਚ ਐਵੇਂ ਹੀ ਅਸੀਂ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਇਸ ਐਪੀਸੋਡ ਦੇ ਵਿੱਚ ਅਸੀਂ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ, ਅਤੇ ਡਾਕਟਰ ਸਾਹਿਬ ਦੇ ਨਾਲ ਅਸੀਂ ਅਗਲੇ ਐਪੀਸੋਡ 'ਚ ਤੁਹਾਨੂੰ ਐਵੇਂ ਮਿਲਾਂਗੇ। ਡਾਕਟਰ ਸਾਹਿਬ, ਇਸ ਐਪੀਸੋਡ 'ਚ ਅਸੀਂ ਜ਼ਰੂਰ ਸੰਗਤਾਂ 'ਚੋਂ ਇਜਾਜ਼ਤ ਲਈਏ, ਅਤੇ ਨਾਲ ਹੀ ਆਪਣੀ ਗੱਲਬਾਤ ਕੰਟੀਨਿਊ ਰਹੇਗੀ। ਸਤਿ ਸ਼੍ਰੀ ਅਕਾਲ।